ਕੱਲ ਇੱਕ ਜੋ ਅਨਾਉਂਸਮੈਂਟ ਹੋਈ ਆ ਕੈਨੇਡੀਅਨ ਮੌਰਗੇਜ ਹਾਊਸਿੰਗ ਕਾਰਪੋਰੇਸ਼ਨ ਨੂੰ ਲੈ ਕੇ ਜਿਹੜੇ ਲੈਂਡਿੰਗ ਰੈਗੂਲੇਸ਼ਨਸ ਆ ਸਖਤ ਹੋ ਗਈਆਂ ਸੋ ਹੋਮ ਬਾਇਰਸ ਲਈ ਇਹਦਾ ਕੀ ਮਤਲਬ ਆ ਵਾਟ ਡਸ ਇਟ ਮੀਨ ਫॉर them ਇਹਦੇ ਵਿੱਚ ਪਾਰਟ ਆਉਂਦਾ ਕਿ ਜਦੋਂ ਆਪਾਂ ਸਮਥਿੰਗ ਲੈਸ ਦੈਨ 20% ਦੀ ਪਰਚੇਸ ਕਰਦੇ ਹਾਂ ਡਸਨਟ ਮੈਟਰ ਕਿਹੜੇ ਬੈਂਕ ਦੇ ਕੋਲ ਜਾਂਦੇ ਆ ਕਿੱਥੇ ਜਾਂਦੇ ਆ CMHC ਇਜ਼ ਦਾ ਪਾਰਟ ਜਿੱਥੇ ਉਹ ਬੈਂਕਸ ਨੂੰ ਇੰਸ਼ੋਰ ਕਰਦੇ ਆ ਗਾਰੰਟੀ ਕਰਦੇ ਆ ਕੁਝ ਵੀ ਹੋ ਰਿਹਾ ਆ ਜਾਂ ਕਿਸੇ ਤਰ੍ਹਾਂ ਦਾ ਵੀ ਕੋਈ ਡਿਫਾਲਟ ਇੰਸ਼ੋਰੈਂਸ ਦੇ ਵਿੱਚ ਹੋ ਜਾਂਦਾ ਰੱਬ ਨਾ ਕਰੇ ਜੀ ਤਾਂ ਅਸੀਂ ਉਸ ਟਾਈਮ ਦੇ ਵਿੱਚ ਕਲਾਇੰਟ ਦੇ ਨਾਲ ਡੀਲ ਕਰਾਂਗੇ ਐਂਡ ਦੈਨ ਬੈਂਕ ਨੂੰ ਸਿਕਿਉਰ ਕਰਾਂਗੇ ਜਦੋਂ ਅਸੀਂ ਗੱਲ ਕਰਦੇ ਹਾਂ ਕਿ CMHC ਕਿਉਂ CMHC ਹੀ ਸਭ ਤੋਂ ਪਹਿਲਾਂ ਮੋਹਰੇ ਕਿਉਂ ਦੀ ਹੈ ਬਿਕਾਜ਼ ਇਸ ਕਰਾਊਨ ਦੀ ਇੰਸ਼ੋਰੈਂਸ ਆ ਸੋ ਬੈਂਕਸ ਨੂੰ ਪ੍ਰੈਫਰੈਂਸ ਹਮੇਸ਼ਾ obviously ਫੈਡਰਲ ਗਵਰਨਮੈਂਟ ਦੇ ਪਾਰਟ ਦੇ ਨਾਲ ਡੀਲ ਕਰਨਾ ਪੈਂਦਾ CMHC ਨੇ ਰੂਲ ਚੇਂਜ ਕੀਤੇ ਆ ਜੁਲਾਈ 1 ਤੋਂ ਉਹਦੇ ਵਿੱਚ ਉਹਨਾਂ ਨੇ ਕੁਝ ਲੈਂਡਿੰਗਸ ਦੀਆਂ ਜਿਹੜੀਆਂ ਚੇਂਜਸ ਕੀਤੀਆਂ ਥੋੜ੍ਹਾ ਜਿਹਾ ਕੋਵਿਡ ਟਾਈਮ ਨੂੰ ਲੈ ਕੇ ਥੋੜ੍ਹਾ ਜਿਹਾ ਉਹਨਾਂ ਨੇ ਸਿਕਿਉਰਿਟੀ ਨੂੰ ਥੋੜ੍ਹਾ ਟਾਈਟ ਕੀਤਾ ਹੈ ਕਿ ਕਿਸ ਤਰ੍ਹਾਂ ਅਸੀਂ ਕੈਨੇਡੀਅਨ ਜਿਹੜੀ ਹਾਊਸਿੰਗ ਇੰਡਸਟਰੀ ਹੈਗੀ ਆ ਕਿੱਦਾਂ ਇਹਨੂੰ ਹੋਰ ਸਿਕਿਉਰ ਕਰ ਸਕਦੇ ਹਾਂ ਕਿੱਦਾਂ ਅਸੀਂ ਇਹਨੂੰ ਰਿਸੈਸ਼ਨ ਪੀਰੀਅਡ ਤੋਂ ਹੋਰ ਤਰ੍ਹਾਂ ਸੇਵ ਕਰ ਸਕਦੇ ਹਾਂ ਚੈਨਲ ਪੰਜਾਬੀ ਤੇ ਗਲੋਬਲ ਪੰਜਾਬ ਵੇਖਦੇ ਵੀਅਰਸ ਦਾ ਫਿਰ ਤੋਂ ਸਵਾਗਤ ਹੈ ਅੱਜ ਦੇ ਮਾਰਨਿੰਗ ਸ਼ੋਅ ਦੇ ਵਿੱਚ ਮੈਂ ਤੁਹਾਡੀ ਆਪਣੀ ਸੁਖੀ ਸ਼ੋਅ ਦੇ ਸ਼ੁਰੂਆਤ ਵਿੱਚ ਤੁਹਾਨੂੰ ਦੱਸਿਆ ਸੀ ਤੁਹਾਡੇ ਵਾਸਤੇ ਅਸੀਂ ਥੋੜ੍ਹੀ ਜਿਹੀ ਜਿਹੜੀ ਅਪਡੇਟ ਹੈ ਖਾਸ ਕਰਕੇ CMHC ਜਿਨ੍ਹਾਂ ਨੇ ਚੇਂਜਸ ਅਨਾਉਂਸ ਕੀਤੇ ਆ ਜੋ ਕੱਲ੍ਹ ਲਾਗੂ ਹੋਇਆ ਜੁਲਾਈ 1 ਨੂੰ ਇਹਨਾਂ ਦੇ ਜਿਹੜੇ ਰੂਲਸ ਆ ਖਾਸ ਕਰਕੇ ਮੌਰਗੇਜਸ ਨੂੰ ਲੈ ਕੇ ਥੋੜ੍ਹੀ ਜਿਹੀਆਂ ਹੋਰ ਸਖਤ ਹੋ ਗਈਆਂ ਕਿੰਨੇ ਕੁ ਤੁਸੀਂ ਕਰਜ਼ਾ ਚੁੱਕ ਸਕਦੇ ਆ ਕਿੰਨੇ ਕੁ ਤੁਸੀਂ ਇਹਦੇ ਵਿੱਚ ਹੋਰ ਕਿਸੇ ਤੋਂ ਉਧਾਰ ਪੈਸੇ ਲਾ ਸਕਦੇ ਆ ਅਤੇ ਤੁਹਾਡਾ ਕ੍ਰੈਡਿਟ ਸਕੋਰ ਕਿਵੇਂ ਇਹਨੂੰ ਅਫੈਕਟ ਕਰਦਾ ਆ ਅਤੇ ਇੱਕ ਜਿਹੜੀ ਗੱਲ ਹੋ ਰਹੀ ਆ ਵੀ ਜਦੋਂ ਤੁਸੀਂ ਬੈਂਕਸ ਦੇ ਵਿੱਚੋਂ ਮੌਰਗੇਜ ਲੈਣੀ ਆ ਵਰਸਸ ਐਨ ਐਕਚੁਅਲ ਮੌਰਗੇਜ ਬ੍ਰੋਕਰ ਜਿਹੜੇ ਪ੍ਰੋਫੈਸ਼ਨਲ ਲਾਇਸੈਂਸਡ ਹੁੰਦੇ ਆ ਤੁਹਾਨੂੰ ਕੀ ਉਹਦੇ ਵਿੱਚ ਫਾਇਦਾ ਆ ਸੋ ਇਹਦੇ ਇਨਫੋਰਮੇਸ਼ਨ ਲੈ ਕੇ ਅੱਜ ਸਾਡੇ ਸਟੂਡੀਓ ਹਾਜ਼ਰ ਨੇ ATP ਮੌਰਗੇਜਸ ਕਾਰਪੋਰੇਸ਼ਨ ਦੇ ਲਾਇਸੈਂਸ ਪ੍ਰੋਫੈਸ਼ਨਲ ਮੌਰਗੇਜ ਬ੍ਰੋਕਰ ਬਲਜ਼ੌਰ ਸਿੰਘ ਸੋ ਆਓ ਆਪਾਂ ਰਲ ਕੇ ਇਹਨਾਂ ਦਾ ਸਵਾਗਤ ਕਰੀਏ ਬਲਜ਼ੌਰ ਵੈਲਕਮ ਟੂ ਦ ਸ਼ੋ ਥੈਂਕ ਯੂ ਸੁਖੀ ਥੈਂਕ ਯੂ ਸੋ ਮਚ ਬਲਜ਼ੌਰ ਕੱਲ੍ਹ ਇੱਕ ਜੋ ਅਨਾਉਂਸਮੈਂਟ ਹੋਈ ਆ ਕੈਨੇਡੀਅਨ ਮੌਰਗੇਜ ਹਾਊਸਿੰਗ ਕਾਰਪੋਰੇਸ਼ਨ ਨੂੰ ਲੈ ਕੇ ਜਿਹੜੇ ਲੈਂਡਿੰਗ ਰੈਗੂਲੇਸ਼ਨਸ ਆ ਸਖਤ ਹੋ ਗਈਆਂ ਸੋ ਹੋਮ ਬਾਇਰਸ ਲਈ ਇਹਦਾ ਕੀ ਮਤਲਬ ਆ ਵਾਟ ਡਸ ਇਟ ਮੀਨ ਫॉर them ਸੁਖੀ ਪਹਿਲਾਂ ਤਾਂ ਮੈਂ ਦੱਸ ਦੇਣਾ ਚਾਹੁੰਦਾ ਜਿਹੜੀ CMHC ਹੈਗੀ ਆ ਬੇਸਿਕਲੀ ਇਟਸ ਅ ਫੈਡਰਲ ਗਵਰਨਮੈਂਟ ਦੀ ਕਰਾਊਨ ਦੀ ਇੱਕ ਇੰਸ਼ੋਰੈਂਸ ਪਾਲਿਸੀਜ਼ ਐਂਡ ਕੰਪਨੀਜ਼ ਹੈਗੀ ਆ ਜਿਹੜੀ ਐਕਚੁਅਲੀ ਬੈਂਕਸ ਨੂੰ ਇੰਸ਼ੋਰ ਕਰਦੀ ਆ ਸੋ ਬੇਸਿਕਲੀ ਇਹਦੇ ਵਿੱਚ ਪਾਰਟ ਆਉਂਦਾ ਕਿ ਜਦੋਂ ਆਪਾਂ ਸਮਥਿੰਗ ਲੈਸ ਦੈਨ 20% ਦੀ ਪਰਚੇਸ ਕਰਦੇ ਹਾਂ ਡਸਨਟ ਮੈਟਰ ਕਿਹੜੇ ਬੈਂਕ ਦੇ ਕੋਲ ਜਾਂਦੇ ਆ ਕਿੱਥੇ ਜਾਂਦੇ ਆ CMHC ਇਜ਼ ਦਾ ਪਾਰਟ ਜਿੱਥੇ ਉਹ ਬੈਂਕਸ ਨੂੰ ਇੰਸ਼ੋਰ ਕਰਦੇ ਆ ਗਾਰੰਟੀ ਕਰਦੇ ਆ ਕਿ ਕੁਝ ਵੀ ਹੋ ਰਿਹਾ ਆ ਜਾਂ ਕਿਸੇ ਤਰ੍ਹਾਂ ਦਾ ਵੀ ਕੋਈ ਡਿਫਾਲਟ ਇੰਸ਼ੋਰੈਂਸ ਦੇ ਵਿੱਚ ਹੋ ਜਾਂਦਾ ਰੱਬ ਨਾ ਕਰੇ ਤਾਂ ਅਸੀਂ ਉਸ ਟਾਈਮ ਦੇ ਵਿੱਚ ਕਲਾਇੰਟ ਦੇ ਨਾਲ ਡੀਲ ਕਰਾਂਗੇ ਐਂਡ ਦੈਨ ਬੈਂਕ ਨੂੰ ਸਿਕਿਉਰ ਕਰਾਂਗੇ ਸੋ ਦੇਅਰ ਆਰ ਅਦਰ 2 ਕੰਪਨੀਜ਼ ਐਜ਼ ਵੈਲ ਜੈਨਵਰਥ ਹੈਗੀ ਆ ਐਂਡ ਦੈਨ ਦੇਅਰ ਇਜ਼ ਅਨਦਰ ਵਨ ਸੋ ਉਹ ਪਾਲਿਸੀਜ਼ ਵੀ ਸੇਮ ਹੀ ਰੱਖਦੇ ਆ ਪਰ ਅਗੇਨ ਡਿਫਰੈਂਟ ਕੰਪਨੀਜ਼ ਆ ਡਿਫਰੈਂਟ ਪਾਲਿਸੀਜ਼ ਦੇ ਨਾਲ ਉਹ ਮੈਟਰ ਕਰਦੀਆਂ ਜਦੋਂ ਅਸੀਂ ਗੱਲ ਕਰਦੇ ਹਾਂ ਕਿ CMHC ਕਿਉਂ CMHC ਹੀ ਸਭ ਤੋਂ ਪਹਿਲਾਂ ਮੋਹਰੇ ਕਿਉਂ ਦੀ ਹੈ ਬਿਕਾਜ਼ ਇਸ ਕਰਾਊਨ ਦੀ ਇੰਸ਼ੋਰੈਂਸ ਆ ਸੋ ਬੈਂਕਸ ਨੂੰ ਪ੍ਰੈਫਰੈਂਸ ਹਮੇਸ਼ਾ obviously ਫੈਡਰਲ ਗਵਰਨਮੈਂਟ ਦੇ ਪਾਰਟ ਦੇ ਨਾਲ ਡੀਲ ਕਰਨਾ ਪੈਂਦਾ ਸੋ CMHC ਨੇ ਰੂਲ ਚੇਂਜ ਕੀਤੇ ਆ ਜੁਲਾਈ 1 ਤੋਂ ਉਹਦੇ ਵਿੱਚ ਉਹਨਾਂ ਨੇ ਕੁਝ ਲੈਂਡਿੰਗਸ ਦੀਆਂ ਜਿਹੜੀਆਂ ਚੇਂਜਸ ਕੀਤੀਆਂ ਥੋੜ੍ਹਾ ਜਿਹਾ ਕੋਵਿਡ ਟਾਈਮ ਨੂੰ ਲੈ ਕੇ ਥੋੜ੍ਹਾ ਜਿਹਾ ਉਹਨਾਂ ਨੇ ਸਿਕਿਉਰਿਟੀ ਨੂੰ ਥੋੜ੍ਹਾ ਟਾਈਟ ਕੀਤਾ ਹੈ ਕਿ ਕਿਸ ਤਰ੍ਹਾਂ ਅਸੀਂ ਕੈਨੇਡੀਅਨ ਜਿਹੜੀ ਹਾਊਸਿੰਗ ਇੰਡਸਟਰੀ ਹੈਗੀ ਆ ਕਿੱਦਾਂ ਇਹਨੂੰ ਹੋਰ ਸਿਕਿਉਰ ਕਰ ਸਕਦੇ ਹਾਂ ਕਿੱਦਾਂ ਅਸੀਂ ਇਹਨੂੰ ਰਿਸੈਸ਼ਨ ਪੀਰੀਅਡ ਤੋਂ ਹੋਰ ਤਰ੍ਹਾਂ ਸੇਵ ਕਰ ਸਕਦੇ ਹਾਂ ਕਿ ਹੋਰ ਵੱਧ ਤੋਂ ਵੱਧ ਬੈਂਕਾਂ ਨੂੰ ਜਾਂ ਕੰਜ਼ਿਊਮਰਸ ਨੂੰ ਅਸੀਂ ਕਿੱਦਾਂ ਸੇਫ ਕਰ ਸਕਦੇ ਹਾਂ ਰਾਈਟ ਓਕੇ ਸੋ ਇਹ ਹੋਮ ਬਾਇਰਸ ਲਈ ਚੰਗੀ ਚੀਜ਼ ਆ ਜਾਂ ਇਹ ਇਜ਼ ਇਟ ਅ ਸਕੈਰੀ ਥਿੰਗ ਸੁਣਨ ਦੇ ਵਿੱਚ ਦੇਖੋ ਲੱਗਦਾ ਹੈ ਕਿ ਜਿਹੜਾ ਕੋਈ ਫਸਟ ਟਾਈਮ ਬਾਇਰ ਆ ਉਹਨੂੰ ਲੱਗਦਾ ਕਿ ਪਤਾ ਨਹੀਂ ਕੋਈ ਕੀ ਵੱਡੀ ਚੇਂਜ ਹੋ ਗਈ ਹੈ ਕਿ ਪਤਾ ਨਹੀਂ ਕੀ ਇਹੋ ਜਿਹਾ ਹੋ ਗਿਆ ਕਿ ਸ਼ਾਇਦ ਮੈਂ ਹੁਣ ਘਰ ਲੈ ਹੀ ਨਹੀਂ ਸਕਦਾ ਸ਼ਾਇਦ ਮੇਰੇ ਲਈ ਹੁਣ ਜੁਲਾਈ 1 ਤੋਂ ਬਾਅਦ ਤਾਂ ਚਾਂਸਿਸ ਹੀ ਨਹੀਂ ਰਹਿ ਗਏ ਕਿ ਜਿਹੜੇ ਨਵੇਂ ਰੂਲਸ ਦੇ ਅਕੋਰਡਿੰਗਲੀ ਬਟ ਜੇ ਦੇਖਿਆ ਜਾਵੇ ਤਾਂ ਕੋਈ ਰੂਲਸ ਦੇ ਵਿੱਚ ਕੋਈ ਜ਼ਿਆਦਾ ਚੇਂਜਿਸ ਨਹੀਂ ਆਈਆਂ ਥੋੜ੍ਹੀਆਂ ਬਹੁਤ ਜਿਹਾ ਉਹਨਾਂ ਨੇ ਚੇਂਜਿਸ ਕੀਤੀਆਂ ਜਿੱਦਾਂ ਕ੍ਰੈਡਿਟ ਸਕੋਰ ਨੂੰ ਲੈ ਕੇ ਉਹਨਾਂ ਨੇ ਚੇਂਜਿਸ ਕੀਤੀਆਂ ਕਿ ਪਹਿਲਾਂ ਥੋੜ੍ਹੀ ਜਿਹੀ ਉਹ ਰਿਆਇਤ ਦਿੰਦੇ ਸੀਗੇ ਕਿ ਠੀਕ ਆ ਅਸੀਂ 680 ਨੂੰ ਗੁੱਡ ਕ੍ਰੈਡਿਟ ਸਕੋਰ ਤੋਂ ਕਾਊਂਟ ਕਰਦੇ ਐਨੀਥਿੰਗ ਅਬਵ 680 ਬਟ ਹੁਣ CMHC ਪਹਿਲਾਂ ਕੁਝ ਚਾਂਸਿਸ ਸੀਗੇ ਕਿ ਜਿੱਥੇ ਉਹ ਕਹਿੰਦੇ ਸੀ ਕਿ ਠੀਕ ਆ ਵੀ ਲੈਸ ਦੈਨ 680 ਵੀ ਕੈਨ ਲੁੱਕ ਅਪ ਅਸੀਂ ਦੇਖ ਸਕਦੇ ਹਾਂ ਵੀ ਕੀ ਕਲਾਇੰਟ ਦੀ ਸਿਚੁਏਸ਼ਨ ਸੀ ਕਿਉਂ ਕ੍ਰੈਡਿਟ ਸਕੋਰ ਬੈਡ ਹੋਇਆ ਸੀ ਜਾਂ ਕੀ ਸਿਚੁਏਸ਼ਨ ਸੀਗੀਆਂ ਜਿੱਥੇ ਹੁਣ ਉਹਨਾਂ ਨੇ ਸਟ੍ਰਿਕਟਲੀ ਕਹਿ ਦਿੱਤਾ ਕਿ ਨੋ ਨਥਿੰਗ ਲੈਸ ਦੈਨ 680 ਸੋ 680 ਤੋਂ ਬਿਲੋ ਜੇ ਤੁਹਾਡਾ ਸਕੋਰਿੰਗ ਆ ਸੋ ਚਾਂਸਿਸ ਆਰ ਕਿ you won't qualify CMHC ਦੇ ਅੰਡਰ but like I said ਕਿ again there are other insurers as well ਜਿਹੜੀਆਂ ਤੁਹਾਨੂੰ ਉਸ ਪਾਲਿਸੀਜ਼ ਦੇ ਅੰਡਰ ਸ਼ਾਇਦ ਰਿਆਇਤ ਦੇ ਸਕਦੀਆਂ ਬਿਕਾਜ਼ ਉਹਨਾਂ ਦੀਆਂ ਆਪਣੀਆਂ ਖੁਦ ਦੀਆਂ ਗਾਈਡਲਾਈਨਸ ਹੋ ਗਈਆਂ ਸੋ
ਆਈ ਮੀਨ ਕਲਾਇੰਟ ਟੂ ਕਲਾਇੰਟ ਫਿਰ ਵੇਰੀ ਕਰਦਾ ਕਿ ਕਿੱਦਾਂ ਦੀ ਸਿਚੁਏਸ਼ਨ ਹੈਗੀ। ਤੁਸੀਂ ਹੁਣ ਜ਼ਿਕਰ ਕੀਤਾ ਵੀ ਕੋਵਿਡ ਦਾ ਕਰਕੇ ਜਿਹੜੀ ਰੂਲਸ ਹੈ ਥੋੜੀ ਜਿਹੀ ਟਾਈਟਨ ਹੋ ਗਈਆਂ। ਆਪ ਨੂੰ ਪਤਾ ਵੀ ਕੈਨੇਡੀਅਨਸ ਆਰ ਬਿਗਿਨਿੰਗ ਟੂ ਟ੍ਰਾਂਜ਼ੈਕਟ ਅਗੇਨ, ਹੈ ਨਾ। ਕੋਵਿਡ ਤੋਂ ਲੈ ਕੇ ਹਾਊਸਿੰਗ ਮਾਰਕੀਟ ਥੋੜੀ ਜਿਹੀ ਗਰਮ ਆ। ਸੋ ਜਿਨ੍ਹਾਂ ਨੇ ਕਦੀ ਮੋਰਗੇਜ ਲਿਆ ਨਹੀਂ, ਇੱਕ ਤਾਂ ਥੋੜ੍ਹਾ ਜਿਹਾ ਸਾਨੂੰ ਡਿਫਰੈਂਸ ਦੱਸੋ ਵੀ ਜਿਹੜੀ ਬੈਂਕਸ ਆ ਵਰਸਸ ਸਮਨ ਲਾਈਕ ਯੂ ਹੂਜ਼ ਅ ਮੋਰਗੇਜ ਬ੍ਰੋਕਰ, ਇਹਨਾਂ ਦੇ ਵਿੱਚ ਕੀ ਫਰਕ ਆ? ਇਹਦੇ 'ਚ ਬਿਗ ਡਿਫਰੈਂਸ ਮੈਂ ਸਿੰਪਲ ਐਗਜ਼ਾਮਪਲ ਦੇ ਵਿੱਚ ਕੰਪੇਅਰ ਕਰਾਂ ਤਾਂ ਨਾਰਮਲ ਲੈਂਗੁਏਜ ਦੇ ਅਕੋਰਡਿੰਗਲੀ ਕਿ ਤੁਸੀਂ ਮਾਲ ਦੇ ਵਿੱਚ ਜਾਂਦੇ ਆ ਤਾਂ ਤੁਹਾਡੇ ਕੋਲ ਹਰ ਇੱਕ ਸਟੋਰ ਦੀ ਆਪਸ਼ਨ ਹੁੰਦੀ ਆ, ਪਰ ਜਦੋਂ ਤੁਸੀਂ ਇੱਕ ਸਿੰਗਲ ਸਟੋਰ ਦੇ ਵਿੱਚ ਜਾਂਦੇ ਆ ਤਾਂ ਤੁਹਾਡੇ ਕੋਲ ਸਿਰਫ ਉਸੇ ਸਟੋਰ ਦੀ ਆਪਸ਼ਨ ਆ। ਸ਼ਾਪਿੰਗ ਵਾਲਾ ਪਾਰਟ ਹੋ ਗਿਆ, ਪਰ ਬੈਂਕਿੰਗ ਘਰ ਖਰੀਦਣਾ ਇਟਸ ਅ ਬਿਗ ਥਿੰਗ, ਇਟਸ ਵਨ ਟਾਈਮ ਇਨਵੈਸਟਮੈਂਟ। ਤੁਸੀਂ ਇਹ ਨਹੀਂ ਕਰ ਸਕਦੇ ਕਿ ਮੈਂ ਨਹੀਂ ਕੱਲ੍ਹ ਨੂੰ ਮੇਰਾ ਮੂਡ ਚੇਂਜ ਹੋ ਗਿਆ, ਮੈਂ ਕੁਛ ਹੋਰ ਬਾਏ ਕਰ ਲੈਣਾ ਜਾਂ ਮੈਂ ਕੱਲ੍ਹ ਨੂੰ ਕੁਛ ਹੋਰ ਦੇਖ ਲੂੰਗਾ। ਸੋ ਇਟਸ ਵਨ ਟਾਈਮ ਇਨਵੈਸਟਮੈਂਟ ਆ। ਇੰਨੇ ਇਹਦੇ 'ਚ ਅੰਬੀਸ਼ਨਸ ਹੁੰਦੇ ਆ, ਇੰਨੀ ਆਪਣੀਆਂ ਚਾਹ ਜੁੜੀ ਹੁੰਦੀ ਆ ਕਿ ਹਾਂ ਇਹਨੂੰ ਆਪਾਂ ਲੈਣਾ ਆ, ਕਰਨਾ ਆ। ਸੋ ਬੀਇੰਗ ਅ ਬ੍ਰੋਕਰਸ, ਜੋ ਤੁਸੀਂ ਬ੍ਰੋਕਰਸ ਦੇ ਕੋਲ ਜਾਂਦੇ ਆ, ਸੋ ਸਾਡਾ ਮੇਨ ਮੋਟਿਵ ਹੁੰਦਾ ਕਿ ਕਲਾਇੰਟ ਦਾ ਪ੍ਰੋਫਾਈਲ ਦੇਖੋ, ਕਲਾਇੰਟ ਦੀਆਂ ਨੀਡਸ ਦੇਖੋ, ਕਲਾਇੰਟ ਦੇ ਡਾਕੂਮੈਂਟੇਸ਼ਨ, ਉਹਦੀ ਇਨਕਮ ਕਿੱਦਾਂ ਦੀ ਹੈ, ਉਹਦੀ ਰਿਕੁਆਇਰਮੈਂਟਸ ਕੀ ਹੈ, ਤੇ ਕਿੱਥੇ ਕੁ ਜਾ ਕੇ ਉਹ ਕੁਆਲੀਫਾਈ ਹੋ ਸਕਦਾ ਹੈ। ਸੋ ਜਦੋਂ ਅਸੀਂ ਅਲੱਗ-ਅਲੱਗ ਬੈਂਕਸ ਦੇ ਨਾਲ ਐਕਸੈਸ ਦੇ ਵਿੱਚ ਡੀਲ ਕਰਦੇ ਹਾਂ, ਸਾਨੂੰ ਪਤਾ ਹੁੰਦਾ ਕਿ ਇਹ ਕਲਾਇੰਟ ਦਾ ਪ੍ਰੋਫਾਈਲ ਕਿਹੜੇ ਬੈਂਕ ਦੇ ਨਾਲ ਫਿੱਟ ਹੋ ਸਕਦਾ ਵਰਸਸ ਤੁਸੀਂ ਹੁਣ ਪਹਿਲਾਂ ਇੱਕ ਬੈਂਕ ਕੋ ਜਾ ਰਹੇ ਆ, ਫਿਰ ਦੂਸਰੇ ਕੋ ਜਾ ਰਹੇ ਆ, ਐਂਡ ਦੈਨ ਜੇ ਉਹ ਤੁਹਾਨੂੰ ਬੈਂਕਸ ਨੇ ਡਿਕਲਾਈਨ ਕਰ ਰਹੇ ਆ, ਨਾਓ ਚਾਂਸਿਸ ਆਰ ਤੁਹਾਡਾ ਕ੍ਰੈਡਿਟ ਵੀ ਖਰਾਬ ਹੋ ਰਿਹਾ, ਐਂਡ ਦੈਨ ਤੁਹਾਡਾ ਪ੍ਰੋਫਾਈਲ ਵੀ ਖਰਾਬ ਹੋ ਰਿਹਾ ਕਿ ਤੁਸੀਂ ਡਿਕਲਾਈਨ ਹੋਏ, ਐਂਡ ਤੁਹਾਨੂੰ ਕਿੰਨੀ ਹਸਲ ਰਸਲ ਕਰਨੀ ਪਈ, ਕਿੰਨਾ ਟਾਈਮ ਉਹੀ ਪੇਪਰਸ ਤੁਸੀਂ ਫਿਰ ਦੁਬਾਰਾ ਕਲੈਕਟ ਕਰ ਰਹੇ ਆ, ਫਿਰ ਕਿਸੇ ਕੋਲ ਜਾ ਰਹੇ ਆ। ਸੋ ਬੈਟਰ ਰਹਿ ਜਾਂਦਾ ਕਿ ਜਦੋਂ ਤੁਸੀਂ ਕਿਸੇ ਪ੍ਰੋਫੈਸ਼ਨਲ ਬ੍ਰੋਕਰ ਦੇ ਕੋਲ ਜਾਂਦੇ ਆ, ਸੋ ਦੇ ਚੈੱਕ ਯੂਰ ਪ੍ਰੋਫਾਈਲ, ਦੇ ਚੈੱਕ ਯੂਰ ਸਕੋਰ, ਐਂਡ ਦੇ ਕੈਨ ਐਡਵਾਈਜ਼ ਯੂ ਕਿ ਯੂ ਨੋ ਵਾਟ ਥੀਸ ਆਰ ਦ 2-3 ਬੈਂਕਸ ਔਰ 4 ਬੈਂਕਸ ਵਿਚ ਕੈਨ ਬੀ ਏਬਲ ਟੂ। ਬੇਸਿਕਲੀ ਯੂ ਆਰ ਡੂਇੰਗ ਦ ਲੈਗ ਵਰਕ ਫॉर them, ਜਿੱਥੇ ਉਹ ਸ਼ਾਪ ਅਰਾਊਂਡ ਕਰਦੇ ਆ ਤੁਸੀਂ ਉਹਨਾਂ ਦੇ ਵਾਸਤੇ ਕਰਦੇ ਆ। ਪਰ ਇਹਦੇ ਨਾਲ ਇਹ ਵੱਡੀ ਚੀਜ਼ ਹੈ ਕਿ ਤੁਸੀਂ ਹੁਣ ਮੈਂਸ਼ਨ ਕੀਤਾ ਕਿ ਵੀ ਉਹਨਾਂ ਦਾ ਜਿਹੜਾ ਕ੍ਰੈਡਿਟ ਸਕੋਰ ਆ ਜਦੋਂ ਹਰੇਕ ਵਾਰੀ ਪੁੱਲ ਹੁੰਦਾ ਉਹ ਨਹੀਂ ਫਿਰ ਖਰਾਬ ਹੁੰਦਾ। ਹਾਂਜੀ ਬਿਲਕੁਲ, ਬਿਕਾਜ਼ ਜਦੋਂ ਅਸੀਂ ਫਿਰ ਵੈਨ ਵੀ ਲੁੱਕ ਐਟ ਦੇਅਰ ਡਾਕੂਮੈਂਟਸ, ਜੋ ਸਾਰਾ ਪ੍ਰੋਫਾਈਲ ਜੋ ਦੇਖ ਲੈਂਦੇ ਆ, ਐਂਡ ਕ੍ਰੈਡਿਟ ਇਜ਼ ਅ ਬਿਗ ਥਿੰਗ ਬਿਕਾਜ਼ ਅਸੀਂ ਕੋਈ ਵੀ ਪ੍ਰੀ ਅਪਰੂਵਲ ਜਾਂ ਕੋਈ ਵੀ ਅਪਰੂਵਲ ਇੱਦਾਂ ਹੀ ਨਹੀਂ ਦੇ ਸਕਦੇ ਵੀ ਓਕੇ ਜੀ ਤੁਹਾਡੀ ਇਨਕਮ ਠੀਕ ਆ, ਸਾਰਾ ਕੁਝ ਠੀਕ ਆ, ਤੁਸੀਂ ਸਾਰਾ ਕੁਝ ਲੈ ਸਕਦੇ ਹੋ। ਕ੍ਰੈਡਿਟ ਇਜ਼ ਅ ਬਿਗ ਫੈਕਟਰ ਬਿਕਾਜ਼ ਦੇਰ ਆਰ ਟਾਈਮਸ, ਕਈ ਵਾਰੀ ਕ੍ਰੈਡਿਟ ਤੁਸੀਂ ਆਪਣੇ ਮਨ ਦੇ ਵਿੱਚ ਸੋਚ ਰਹੇ ਹੁੰਦੇ ਕਿ ਨਹੀਂ ਮੈਂ ਤਾਂ ਸਾਰਾ ਕੁਝ ਟਾਈਮ ਟੂ ਟਾਈਮ ਪੇ ਕਰਦਾ, ਮੈਂ ਤਾਂ ਐਵਰੀਥਿੰਗ ਔਨ ਡੇਟ ਪੇ ਕਰਦਾ, ਮੈਨੂੰ ਤਾਂ ਅੱਜ ਤੱਕ ਕੋਈ ਪ੍ਰੋਬਲਮ ਨਹੀਂ ਹੈਗੀ, ਬਟ ਯੂ ਨੈਵਰ ਨੋ, ਸਮ ਟਾਈਮ ਕੋਈ ਇਹੋ ਜਿਹਾ ਬਿੱਲ, ਕੋਈ ਛੋਟਾ ਮੋਟਾ ਬਿੱਲ, ਕੋਈ ਫੋਨ ਬਿੱਲ, ਕੁਛ ਵੀ ਤੁਸੀਂ ਭੁੱਲ ਗਏ ਜਾਂ ਐਡਰੈਸ ਚੇਂਜ ਹੋ ਗਿਆ ਜਾਂ ਮੇਲ ਮਿਸ ਹੋ ਗਈ, ਜਿਹੜਾ ਤੁਹਾਨੂੰ ਕੰਟੈਕਟ ਕਰ ਰਿਹਾ ਸੀ ਪਰ ਤੁਹਾਡੇ ਅਪਰੋਚ ਦੇ ਵਿੱਚ ਉਹ ਨਹੀਂ ਕੰਟੈਕਟ ਆਇਆ। ਉਹਦੇ ਨਾਲ ਕੀ ਹੋਇਆ ਕਿ ਉਹ ਪਿਛਲੇ 3-4-2 ਸਾਲ ਤੋਂ ਐਜ਼ ਇਟ ਇਜ਼ ਤੁਹਾਡੇ ਬਿਊਰੋ ਦੇ ਵਿੱਚ ਤੁਹਾਨੂੰ ਡਿੰਗ ਕਰੀ ਜਾਂਦਾ, ਐਂਡ ਦੈਨ ਐਂਡ ਆਫ ਦ ਡੇ ਤੁਸੀਂ ਆਪਣਾ ਕ੍ਰੈਡਿਟ ਸਕੋਰ ਲੂਜ਼ ਕਰੀ ਜਾਂਦੇ, ਐਂਡ ਦੈਨ it's better to check your scores with us and then profile with us, so ਤਾਂ ਕਿ ਤੁਹਾਨੂੰ ਪਤਾ ਹੁੰਦਾ ਹੈ। ਸੋ ਲੈਗ ਵਰਕ ਘੱਟ ਜਾਂਦਾ like you said, then ਅਸੀਂ ਉਹਨਾਂ ਦਾ ਪ੍ਰੋਫਾਈਲ ਬਣਾ ਸਕਦੇ ਹਾਂ, ਕਿਉਂਕਿ not today maybe ਤੁਸੀਂ ਅਗਲੇ 2 ਮਹੀਨਿਆਂ ਦੇ ਵਿੱਚ ਘਰ ਲੈ ਸਕਦੇ ਆ ਜਾਂ ਅਗਲੇ 6 ਮਹੀਨਿਆਂ ਦੇ ਵਿੱਚ ਘਰ ਲੈ ਸਕਦੇ ਆ। so it's better for them because now they know more about other banks too, like not the one ਜਿਹਦੇ ਨਾਲ ਉਹ ਡੀਲ ਕਰਦੇ ਪਏ ਆ versus ਜਿਹੜੇ ਹੋਰਾਂ ਨਾਲ ਨਹੀਂ ਵੀ ਕਦੀ ਉਹਨਾਂ ਨੇ ਡੀਲ ਕੀਤੀ, ਉਹਨਾਂ ਨੂੰ ਇਹ ਨਹੀਂ ਲੱਗੂਗਾ ਕਿ ਉਹ ਸ਼ਾਇਦ ਉਹ ਬੈਂਕ ਕਦੀ ਵੀ ਮੈਨੂੰ ਕੁਛ ਨਹੀਂ ਦੇਣਗੇ ਬਿਕਾਜ਼ ਮੇਰੀ ਤਾਂ ਪ੍ਰੈਫਰੈਂਸ ਸ਼ੁਰੂ ਤੋਂ ਇਹੀ ਇੱਕ ਬੈਂਕ ਰਿਹਾ ਆ ਜੀ। ਸੋ ਸਾਡੇ ਕੋਲ ਆਉਣ ਨਾਲ ਉਹਨਾਂ ਨੂੰ ਐਟਲੀਸਟ ਥੋੜ੍ਹਾ ਬਹੁਤ ਹੋਰ ਵੀ ਅਵੇਅਰਨੈਸ ਹੋ ਜਾਂਦੀ ਹੈ ਕਿ ਨਹੀਂ ਸਾਰੇ ਬੈਂਕ ਅਲੱਗ-ਅਲੱਗ ਰੂਲਸ ਨਾਲ ਚੱਲਦੇ ਆ, ਹੋ ਸਕਦਾ ਇੱਕ ਬੈਂਕ ਤੁਹਾਨੂੰ ਕੁਛ ਦੇ ਰਿਹਾ, ਦੂਸਰਾ ਬੈਂਕ ਦੀ ਲੈਂਡਿੰਗ ਪਾਲਿਸੀਜ਼ ਡਿਫਰੈਂਟ ਆ, ਐਂਡ ਦੈਨ ਤੁਸੀਂ ਹੈਪੀਲੀ ਉਸ ਦੇ ਵਿੱਚ ਐਡਜਸਟ ਹੋ ਸਕਦੇ ਆ। ਰਾਈਟ, ਥੋੜ੍ਹੇ ਜਿਹੇ ਜਿਹੜੀ ਰਿਕੁਆਇਰਮੈਂਟਸ ਹੈ, ਜਿਹੜੀ ਸਕਰੀਨਿੰਗ ਹੁੰਦੀ ਹੈ, ਇਹਦੇ ਬਾਰੇ ਵੀ ਆਪਾਂ ਅੱਗੇ ਜਾ ਕੇ ਗੱਲ ਕਰਦੇ ਹਾਂ। ਬਟ ਬਜ਼ੁਰਗ ਮੈਂ ਇੱਕ ਚੀਜ਼ ਤੁਹਾਨੂੰ ਪੁੱਛਣਾ ਚਾਹੀਦੀ ਕਿ ਇੱਕ ਬਹੁਤ ਵੱਡੀ ਤੁਸੀਂ ਕਹਿ ਸਕਦੇ ਆ ਇੱਕ ਮਿਥ ਹੁੰਦੀ ਹੈ, ਇੱਕ ਰੂਮਰ ਹੁੰਦੀ ਹੈ ਵੀ ਜਦੋਂ ਅਸੀਂ ਕਦੀ ਇੱਕ ਮੋਰਗੇਜ ਬ੍ਰੋਕਰ ਨੂੰ ਯੂਜ਼ ਕਰਨਾ ਆ, ਇੱਕ ਤਾਂ ਉਹਨਾਂ ਦੀ ਫੀਸ ਜ਼ਿਆਦੀਆਂ ਹੁੰਦੀਆਂ ਤੇ ਇੱਕ ਉਹਨਾਂ ਕੋਲ ਪ੍ਰੈਫਰਡ ਲੈਂਡਰਸ ਹੁੰਦੇ ਆ ਜਿੱਥੋਂ ਨਾ ਕਿਤੇ ਉਹਨਾਂ ਨੂੰ ਕਿੱਕ ਬੈਕ ਮਿਲਦੀ ਆ। ਇਹ ਗੱਲ ਸੱਚ ਆ? ਨਹੀਂ, ਬਿਲਕੁਲ ਨਹੀਂ। ਇਹਦੇ ਵਿੱਚ ਕੋਈ ਇੱਦਾਂ ਦੀ ਐਕਚੁਅਲੀ ਇਟਸ ਮੋਰ ਲਾਈਕ ਜਿੱਦਾਂ ਸੁਣੀ ਸੁਣਾਈ ਗੱਲ ਕਹਿ ਸਕਦੇ ਹਾਂ ਆਪਾਂ। ਮੋਰ ਲਾਈਕਲੀ ਜਿੰਨੇ ਵੀ ਪ੍ਰੋਫੈਸ਼ਨਲ ਪਰਸਨਸ ਹੈਗੇ ਆ ਦੇ ਡੋਂਟ ਚਾਰਜ ਫੀਸ ਬੇਸਡ ਔਨ ਕਿ ਹਾਂ ਕਲਾਇੰਟ ਸਾਡੇ ਡੋਰ ਥਾਣੀ ਆ ਗਿਆ ਤੇ ਆਪਾਂ ਹੁਣ ਇਹਨੂੰ ਬਸ ਪਹਿਲਾਂ ਇਹਦੇ ਤੋਂ ਫੀਸ ਚਾਰਜ ਕਰ ਲੈਣੀ ਆ। ਕਲਾਇੰਟ ਦੇ ਅਗੇਨ ਮੈਂ ਜਿੱਦਾਂ ਦੱਸਿਆ ਕਿ ਉਹਦੇ ਪ੍ਰੋਫਾਈਲ 'ਤੇ ਮੈਟਰ ਕਰਦਾ। ਸੋ ਜੇ ਕਲਾਇੰਟ ਨੂੰ ਉਹਦੀ ਇਨਕਮ ਗੁੱਡ ਆ, ਜੇ ਕਲਾਇੰਟ ਦੇ ਕੋਲ ਪ੍ਰੋਪਰ ਡਾਊਨ ਪੇਮੈਂਟ ਆ, ਪ੍ਰੋਪਰ ਡਾਕੂਮੈਂਟੇਸ਼ਨ ਆ, ਉਹਦੇ ਸਕੋਰਸ ਗੁੱਡ ਆ, ਕੋਈ ਪ੍ਰੋਬਲਮ ਨਹੀਂ ਹੈਗੀ, ਬੈਂਕਸ ਡੋਂਟ ਚਾਰਜ।
ਬਟ ਅਗੇਨ ਹੁਣ ਕੇਸਿਸ ਵੇਰੀ ਕਰ ਸਕਦੇ ਆ ਕਿ ਤੁਸੀਂ ਕਮਰਸ਼ੀਅਲ ਲੋਨ ਅਪਲਾਈ ਕਰ ਰਹੇ ਆ ਜਾਂ ਤੁਸੀਂ ਤੁਹਾਡਾ ਬੈਡ ਕ੍ਰੈਡਿਟ ਆ ਨਾ ਸਾਨੂੰ ਮੋਨੋ ਲੈਂਡਰਸ ਨਾਲ ਜਾਣਾ ਪੈ ਰਿਹਾ ਜਿਹੜੇ ਕਿ ਬੈਂਕਸ ਦੇ ਨਾਲ ਅੱਗੇ ਮੋਨੋ ਲੈਂਡਰਸ ਆ ਜਿਹੜੇ ਉਹਨਾਂ ਕਲਾਇੰਟਸ 'ਤੇ ਕੰਮ ਕਰਦੇ ਆ ਜਿਨ੍ਹਾਂ ਦੇ ਸਕੋਰਿੰਗ ਦੇ ਵਿੱਚ ਪ੍ਰੋਬਲਮ ਆ ਜਿਨ੍ਹਾਂ ਦੇ ਬੈਡ ਕ੍ਰੈਡਿਟ ਹੋਏ ਆ ਕਿਸੇ ਵੀ ਰੀਜ਼ਨ ਕਰਕੇ ਚਾਹੇ ਉਹਨਾਂ ਦੀ ਖੁਦ ਦੀ ਕੋਈ ਉਹਨਾਂ ਦੀ ਟਾਈਮ ਲਾਈਨਸ ਗਲਤ ਸੀ ਜਦੋਂ ਉਹਨਾਂ ਨੇ ਬਿਲਸ ਨਹੀਂ ਟਾਈਮ ਟੂ ਟਾਈਮ ਪੇ ਕੀਤੇ ਚਾਹੇ ਉਹਨਾਂ ਦਾ ਕੋਈ ਫੈਮਿਲੀ ਪ੍ਰੋਬਲਮਸ ਆ ਗਈਆਂ ਜਿਹਦੇ ਕਰਕੇ ਜਾਂ ਬਿਜ਼ਨਸ ਪ੍ਰੋਬਲਮਸ ਆ ਗਈਆਂ ਉਹਦਾ ਬਿਊਰੋ ਖਰਾਬ ਹੋਇਆ ਉਹ ਬੈਂਕਸ ਜਿਹੜੀਆਂ ਹੈਗੀਆਂ ਆਲਵੇਜ਼ ਉਹਨਾਂ ਦੀ ਅਪ ਫਰੰਟ ਫੀਸ ਹੁੰਦੀ ਆ ਜਿਹੜੀ ਕਿ ਪ੍ਰੋਪਰ ਔਨ ਦਾ ਡਾਕੂਮੈਂਟਸ ਹੁੰਦੀ ਆ ਜਿਹੜੀ ਕਲਾਇੰਟ ਨੂੰ ਬਿਨਾਂ ਦੱਸੇ ਅਸੀਂ ਉਹਦੇ 'ਚ ਕੋਈ ਪ੍ਰੋਸੈਸਿੰਗ ਨਹੀਂ ਹੈਗੀ ਕਲਾਇੰਟ ਨੂੰ ਪਹਿਲਾਂ ਅਪਰੂਵਲ ਦੇਣੀ ਪੈਂਦੀ ਹੈ ਕਿ ਹਾਂ ਦਿਸ ਇਜ਼ ਦ ਫੀਸ ਉਹਨੂੰ ਪ੍ਰੋਪਰ ਡੈਕਲੇਰੇਸ਼ਨ ਹੁੰਦੀ ਆ like government of Canada, federal government, BC government, they all have like proper documentation prepared for that ਕਿ ਵੀ ਇਹ ਸਾਰਾ ਕੁਝ client ਦੇ ਕੋਲੋਂ signed ਹੋਣਾ ਚਾਹੀਦਾ ਹੈ client ਨੂੰ ਉਹਦੀ awareness ਹੋਣੀ ਚਾਹੀਦੀ ਹੈ so again like ਕਹਿ ਸਕਦੇ ਹਾਂ ਕਿ ਹਰ ਇੱਕ ਇੰਡਸਟਰੀ ਸੈਕਟਰ ਦੇ ਵਿੱਚ ਹਰ ਤਰ੍ਹਾਂ ਦੇ ਪਰਸਨਸ ਹੁੰਦੇ ਆ ਸੋ ਦੈਟ ਡਿਪੈਂਡਸ ਕਿ ਤੁਸੀਂ ਆਪਣੇ ਆਪ ਨੂੰ ਕਿਹੋ ਜਿਹੀ ਸਿਚੁਏਸ਼ਨ ਦੇ ਵਿੱਚ ਪਾਇਆ ਆ ਜਾਂ ਪੈ ਗਏ ਆ ਜਾਂ ਤੁਸੀਂ ਹੁਣ ਉਸ ਸਿਚੁਏਸ਼ਨ 'ਚੋਂ ਨਿਕਲਣਾ ਚਾਹੁੰਦੇ ਆ ਕਿ ਤੁਸੀਂ ਹੋਰ ਉਸ ਸਿਚੁਏਸ਼ਨ ਦੇ ਵਿੱਚ ਅੱਗੇ ਤੋਂ ਅੱਗੇ ਜਾਣਾ ਚਾਹੁੰਦੇ ਆ ਇਨ ਅਦਰ ਵਰਡਸ ਕਈ ਵਾਰੀ ਕੁਛ ਪਰਸਨਸ ਤੁਹਾਨੂੰ ਸ਼ਾਰਟਕਟਸ ਦੇ ਦਿੰਦੇ ਆ ਜਾਂ ਕੁਛ ਪਰਸਨਸ ਆਪ ਹੀ ਸ਼ਾਰਟਕਟ ਸੋਚਣ ਲੱਗ ਪੈਂਦੇ ਆ ਘਰੇ ਬੈਠੇ ਬੈਠੇ ਕਿ ਜੇ ਹੁੰਦਾ ਹੈ ਤਾਂ ਕਰਾ ਦਿਓ ਸੋ ਉਹਦੇ ਕੀ ਹਰਜਾਨੇ ਆ ਜਾਂ ਕੀ ਉਹਦੇ ਪ੍ਰੋਬਲਮਸ ਹੈਗੀਆਂ ਆ ਉਹ ਤਾਂ ਫਿਰ ਜਦੋਂ ਹੁਣ ਸ਼ਾਰਟਕਟਸ ਲੈਂਦੇ ਆਪਾਂ ਲਾਈਫ ਦੇ ਕਿਸੇ ਵੀ ਫੈਕਟਰ ਦੇ ਵਿੱਚ ਕਿਸੇ ਵੀ ਸਾਈਡ ਦੇ ਵਿੱਚ ਤਾਂ ਕਈ ਵਾਰੀ ਤੁਹਾਨੂੰ ਉਹਦੇ ਡੈਮੇਜਸ ਵੀ ਭਰਨੇ ਪੈਂਦੇ ਅੱਗੇ ਜਾ ਕੇ ਤੁਹਾਨੂੰ ਨਤੀਜਾ ਭਰਨਾ ਪੈਂਦਾ ਹੈ ਯੈਸ ਤੁਸੀਂ ਥੋੜ੍ਹਾ ਜਿਹਾ ਸਾਨੂੰ ਦੱਸ ਸਕਦੇ ਆ ਇੱਕ ਆਪਾਂ ਕਹਿ ਸਕਦੇ ਵੀ ਜਦੋਂ ਕੋਈ ਡੀਲ ਕਲੋਜ਼ ਹੁੰਦੀ ਆ ਕਈ ਵਾਰੀ ਉਹਦੇ ਵਿੱਚ ਇੱਕ ਸ਼ਾਰਟ ਵਿੰਡੋ ਹੁੰਦੀ ਹੈ ਟਾਈਟਨੈਸ ਹੁੰਦਾ ਆ ਵੀ ਇਹ ਛੇਤੀ ਤੋਂ ਛੇਤੀ ਕੰਪਲੀਟ ਕਰਨਾ ਆ ਜਦੋਂ ਅਸੀਂ ਬੈਂਕ ਕੋਲ ਡਾਇਰੈਕਟਲੀ ਜਾਂਦੇ ਸਾਨੂੰ ਪਤਾ ਵੀ ਓਕੇ ਸਾਨੂੰ ਇੱਥੋਂ ਹੀ ਅੱਜ ਪਤਾ ਲੱਗ ਜਾਣਾ ਵੀ ਜੇ ਅਪਰੂਵ ਹੋਇਆ ਜਾਂ ਨਾ ਅਪਰੂਵ ਹੋਇਆ ਕਿਉਂਕਿ ਇਹਨਾਂ ਨੂੰ ਇੱਥੇ ਅਪਰੂਵਲ ਮਿਲ ਜਾਣੀ ਆ ਜਦੋਂ ਅਸੀਂ ਮੌਰਗੇਜ ਬ੍ਰੋਕਰ ਨਾਲ ਡੀਲ ਕਰਦੇ ਹਾਂ ਜੇ ਅਸੀਂ ਤੁਹਾਡੇ ਕੋਲ ਆਈਏ ਕੀ ਇਹ ਪ੍ਰੋਸੈਸ ਨੂੰ ਜ਼ਿਆਦਾ ਟਾਈਮ ਲੱਗਦਾ ਜਾਂ ਉਨੇ ਕੁ ਟਾਈਮ ਜਾਂ ਤੁਸੀਂ ਹੋਰ ਵੀ ਇਹਨੂੰ ਸਪੀਡੀ ਕਰ ਸਕਦੇ ਆ pretty much same guidelines ਜੇ ਅਸੀਂ ਲੈਂਡਰਸ ਦੀ ਗੱਲ ਕਰਦੇ ਹਾਂ ਤਾਂ ਟਾਈਮਲਾਈਨ ਤਾਂ ਉਨੀ ਹੀ ਹੋਊਗੀ ਜਦੋਂ ਇੱਕ ਵਾਰੀ ਫਾਈਨਲ ਐਪਲੀਕੇਸ਼ਨ ਸੈਂਡ ਕਰਦੇ ਬਿਕਾਜ਼ ਦੈਨ ਤਾਂ ਜੋ ਇੱਕ ਬੈਂਕ ਪਰਸਨ ਕਰ ਰਿਹਾ ਵਰ ਡੂਇੰਗ ਦ ਸੇਮ ਵੇ ਸੇਮ ਬੈਂਕ ਦੇ ਅੰਡਰਰਾਈਟਰਸ ਨਾਲ ਅਸੀਂ ਵੀ ਡੀਲ ਕਰ ਰਹੇ ਹਾਂ ਸੋ ਟਾਈਮਲਾਈਨ ਤਾਂ ਸੇਮ ਰਹੇਗੀ ਬਟ ਹਾਂਜੀ ਜਿੱਦਾਂ ਆਪਾਂ ਕਹਿ ਰਹੇ ਹਾਂ ਕਿ ਕਿਸੇ ਦਾ ਪ੍ਰੋਫਾਈਲ ਚੈੱਕ ਕਰਨਾ ਕਿ ਕਿੰਨੇ ਲਈ ਕੁਆਲੀਫਾਈ ਹੋ ਰਿਹਾ ਪ੍ਰੀ ਅਪਰੂਵਲ ਕਿੰਨੇ ਲਈ ਹੋ ਰਿਹਾ ਅਗੇਨ ਉਹ ਫਾਸਟ ਹੋ ਸਕਦਾ ਹੈ ਵਿਦ ਅਸ ਬਿਕਾਜ਼ ਉਹਦਾ ਰੀਜ਼ਨ ਸਿਰਫ ਇੱਕੋ ਹੀ ਹੈਗਾ ਕਿ ਨਾਓ ਸਾਨੂੰ ਉਹਦਾ ਜਦੋਂ ਸਾਰੇ ਕ੍ਰੈਡਿਟ ਚੈੱਕ ਕਰ ਲੈ ਸਾਰੀ ਡਾਊਨ ਪੇਮੈਂਟ ਕਨਫਰਮੇਸ਼ਨ ਹੈਗੀ ਆ ਸਾਡੇ ਨਾਲ ਬ੍ਰੋਕਰਸ ਦੇ ਨਾਲ ਬੈਠਣ ਦਾ ਪ੍ਰੋਫੈਸ਼ਨਲ ਚਾਹੇ ਉਹ ਬੈਂਕ ਦੇ ਹੋ ਗਏ ਚਾਹੇ ਅੰਦਰਲੇ ਅਸੀਂ ਬਾਹਰ ਇੰਡੀਪੈਂਡੈਂਟ ਬ੍ਰੋਕਰਸ ਹੋ ਗਏ ਡਿਫਰੈਂਸ ਇਹ ਹੈਗਾ ਕਿ ਨਾਓ ਅਸੀਂ ਚੈੱਕ ਕਰ ਸਕਦੇ ਕਿ ਜੇ ਇਸ ਬੈਂਕ ਨਾਲ ਨਹੀਂ ਤਾਂ ਕਿਸ ਬੈਂਕ ਦੇ ਨਾਲ ਵਰਸਸ ਉੱਥੇ ਤੁਹਾਨੂੰ ਇਹੀ ਹੈ ਕਿ ਤੁਸੀਂ ਉਹ ਟਾਈਮ ਜਿੰਨਾ ਇੱਕ ਪਰਸਨ ਦੇ ਕੋਲ 2 ਦਿਨ 4 ਦਿਨ ਜੋ ਵੀ ਟਾਈਮ ਕੰਜ਼ਿਊਮ ਕਰਾ ਲਿਆ ਨਾ ਜੇ ਉਹਨਾਂ ਦੇ ਰਿਜ਼ਲਟਸ ਨੈਗੇਟਿਵ ਆਏ ਤੁਹਾਡੇ ਵਾਸਤੇ ਤਾਂ ਹੁਣ ਤੁਹਾਨੂੰ ਕਿਸੇ ਹੋਰ ਬੈਂਕ ਦੇ ਕੋਲ ਜਾ ਕੇ ਟਰਾਈ ਕਰਨਾ ਪਊਗਾ ਐਂਡ ਦੈਨ ਉਹਦੇ ਨਾਲੋਂ ਬੈਟਰ ਆ ਵੀ ਜੇ ਸਾਡੇ ਕੋਲ ਆ ਰਹੇ ਆ ਤਾਂ ਐਟਲੀਸਟ ਉਹਨਾਂ ਨੂੰ ਇਹ ਆਈਡੀਆ ਹੋ ਜਾਂਦਾ ਕਿ ਯੈਸ ਆਈ ਕੈਨ ਡੂ ਸਮਥਿੰਗ ਜੇ ਅੱਜ ਨਹੀਂ ਤਾਂ ਕੱਲ੍ਹ ਨੂੰ ਜੇ ਕੱਲ੍ਹ ਨਹੀਂ ਤਾਂ 10 ਦਿਨ ਬਾਅਦ ਜਾਂ ਕਿਸੇ ਤਰ੍ਹਾਂ ਵੀ ਮੈਂ ਇਸ ਜਾਂ ਅੱਜ ਮੈਂ ਕੁਛ ਵੱਡੀ ਪ੍ਰੋਪਰਟੀ ਦੇਖ ਰਿਹਾ ਹੋ ਸਕਦਾ ਮੈਂ ਛੋਟੀ ਲਈ ਕੁਆਲੀਫਾਈ ਕਰਦਾ ਤਾਂ ਇਸ ਬੈਟਰ ਵੀ ਅੱਜ ਮੈਂ ਛੋਟੀ ਨੂੰ ਹੀ ਲੈ ਲਵਾਂ ਐਂਡ ਦੈਨ ਮੈਂ ਅੱਗੇ ਪ੍ਰੋਸੈਸ ਕਰ ਲਵਾਂ ਫਰਜ਼ ਕਰੋ ਕੋਈ ਪਹਿਲੀ ਵਾਰੀ ਅਪਲਾਈ ਕਰਨ ਲੱਗਾ ਮੌਰਗੇਜ ਲਈ ਤੁਹਾਡੀ ਜਿਹੜੀ ਸਕਰੀਨਿੰਗ ਪ੍ਰੋਸੈਸਿਸ ਕੀ ਆ ਕਿਹੜੀਆਂ ਚੀਜ਼ਾਂ ਤੁਸੀਂ ਚੈੱਕ ਕਰਦੇ ਆ ਸੋ ਇਟਸ ਡਜ਼ਨਟ ਮੈਟਰ ਪਹਿਲੀ ਵਾਰੀ ਹੈ ਜਾਂ ਦੂਸਰੀ ਵਾਰੀ ਹੈ ਹਰ ਇੱਕ ਵਾਸਤੇ ਸਟੈਂਡਰਡ ਰੂਲ ਹੈਗਾ ਸੋ ਸਟੈਂਡਰਡ ਰੂਲ ਇਜ਼ ਔਨ ਦੀ ਇਨਕਮ ਕੀ ਆ ਐਂਡ ਦੈਨ ਉਹਨਾਂ ਦੀ ਡਾਊਨ ਪੇਮੈਂਟ ਕਿੱਥੋਂ ਆ ਰਹੀ ਆ ਕਿੱਥੇ ਹੈਗੀ ਆ ਸੇਵਿੰਗਸ ਕਿੰਨੀ ਆ ਨਾਰਮਲ ਸਟੈਂਡਰਡ ਰੂਲਸ ਆ ਬੈਂਕ ਕੈਨ ਗੋ ਐਨੀਵੇਅਰ 30 to 90 days ਬੈਂਕ ਸਟੇਟਮੈਂਟਸ ਜਿੱਥੇ ਤੁਹਾਡੀ ਡਾਊਨ ਪੇਮੈਂਟ ਆ ਹੈਜ਼ ਟੂ ਬੀ ਕਮਿੰਗ ਆਊਟ ਆਫ ਅ ਰੀਜ਼ਨੇਬਲ ਸੋਰਸ ਕਿੱਥੋਂ ਹੈਗੇ ਸੋਰਸਿਸ ਬੈਂਕ ਕੈਨ ਆਸਕ ਕੁਐਸਚਨਸ ਕੋਈ ਵੀ ਵੱਡੀਆਂ ਟ੍ਰਾਂਜੈਕਸ਼ਨਸ ਆ ਤੁਹਾਨੂੰ ਉਹਨਾਂ ਦੇ ਆਨਸਰੇਬਲ ਹੋਣਾ ਪੈਣਾ ਆ ਐਂਡ ਦੈਨ ਲਾਸਟ ਬਟ ਨਾਟ ਲੀਸਟ ਇਜ਼ ਦ ਬਿਊਰੋ like ਜਦੋਂ ਅਸੀਂ ਸਾਰਾ ਕੁਝ ਕਨਫਰਮਡ ਆ ਬਿਊਰੋ ਇਜ਼ ਗੁੱਡ ਔਨ ਦਾ ਸਕੋਰ ਗੁੱਡ ਆ ਐਂਡ ਦੈਨ ਥੀਸ ਆਰ ਦ ਮੇਜਰ ਵਨਸ ਐਂਡ ਦੈਨ ਉਸ ਤੋਂ ਬਾਅਦ ਫੈਕਟਰ ਆ ਜਾਂਦਾ ਕਿਕ ਇਨ ਕਰਦਾ ਕਿ ਕਿਹੜੀ ਪ੍ਰਾਪਰਟੀ ਲੈ ਰਹੇ ਆ ਕਿੱਦਾਂ ਦੀ ਇਨਵੈਸਟਮੈਂਟ ਆ ਕਿਹੜਾ ਏਰੀਆ ਆ ਸੋ ਦੋਜ਼ ਆਰ ਦੀ ਅਦਰ ਫੈਕਟਰਸ ਦਾ ਬਾਰ-ਬਾਰ ਤੁਸੀਂ ਕ੍ਰੈਡਿਟ ਦੀ ਗੱਲ ਕਰਦੇ ਆ ਕ੍ਰੈਡਿਟ ਬਿਊਰੋ ਦੀ ਗੱਲ ਕਰਦੇ ਕ੍ਰੈਡਿਟ ਸਕੋਰ ਦੀ ਗੱਲ ਕਰਦੇ ਆ ਯੂ ਨੋ ਆਈ ਥਿੰਕ ਅੱਜ ਕੱਲ੍ਹ ਤਾਂ ਯੂ ਨੋ ਇਟਸ ਹਾਰਡਲੀ anyone that doesn't have ਕਿਤੇ ਨਾ ਕਿਤੇ ਥੋੜ੍ਹੇ ਜਿਹੇ ਕ੍ਰੈਡਿਟ ਸਕੋਰ ਉਹਨਾਂ ਦਾ ਬੈਡ ਹੁੰਦਾ ਜਿਨ੍ਹਾਂ ਦਾ ਜ਼ਿਆਦਾ ਬੈਡ ਆ ਉੱਥੇ ਤੁਸੀਂ ਮਦਦ ਕਰਦੇ ਹੋ ਉਹਨਾਂ ਦੀ ਬਿਲਕੁਲ ਜਿੱਦਾਂ ਮੈਂ ਸ਼ੁਰੂ ਦੇ ਵਿੱਚ ਹੀ ਕਿਹਾ ਸੀਗਾ ਕਿ ਜੇ ਬੈਂਕਸ ਦੀਆਂ ਗਾਈਡਲਾਈਨਸ ਹੈਗੀਆਂ ਕਿ ਓਕੇ ਦਿਸ ਇਜ਼ ਦ ਮਿਨੀਮਮ ਕ੍ਰੈਡਿਟ ਸਕੋਰ ਅਸੀਂ ਇੱਥੇ ਤੱਕ ਜਾਣਾ ਬਟ ਦੈਨ ਦੇਰ ਆਰ ਮੋਨੋ ਲੈਂਡਰਸ ਜਿਹੜੇ ਹੈਲਪ ਕਰਦੇ ਆ ਰਿਪੇਅਰ ਕ੍ਰੈਡਿਟ ਕਰਨ ਦੀ ਮੈਂ ਇੱਕ ਚੀਜ਼ ਇੱਥੇ ਕਲੀਅਰ ਕਰ ਦੇਣਾ ਚਾਹੁੰਦਾ ਬਹੁਤ ਵਾਰ ਸਾਨੂੰ ਇਹ ਕੁਐਸਚਨ ਰੇਜ਼ ਹੁੰਦਾ ਹੈ ਕਿ ਉਹ ਇਹ ਪ੍ਰਾਈਵੇਟ ਆ ਇਹ ਕੋਈ ਹੋਰ ਲੈਂਡਰਸ ਹੈਗੇ ਆ ਪਰ ਉਹ ਪ੍ਰਾਈਵੇਟ ਲੈਂਡਰ ਨਹੀਂ ਹੈਗੇ
because ਉਹ ਪ੍ਰਾਈਵੇਟ ਤਾਂ ਨਹੀਂ ਹੈਗੇ, they are also financial institute, they are also funded by federal banks, ਔਰ ਸਾਰਾ ਕੁਝ ਉਹਨਾਂ ਦੇ ਫੰਡਿੰਗ ਉੱਥੇ ਅਰੇਂਜ ਹੁੰਦੀ ਆ, ਪ੍ਰੋਪਰ ਡਾਕੂਮੈਂਟੇਸ਼ਨ ਆ। ਉਹ ਹੈਲਪ ਕਰਦੇ ਆ ਬਿਕਾਜ਼ ਉਹ ਦੇਖਦੇ ਆ ਕਿ ਓਕੇ ਤੁਹਾਡੀ ਸਿਚੁਏਸ਼ਨ ਕੀ ਸੀਗੀ, ਕਿਉਂ ਤੁਹਾਡਾ ਕ੍ਰੈਡਿਟ ਬੈਡ ਹੋਇਆ ਸੀ, ਫਿਰ ਉਹ ਤੁਹਾਨੂੰ ਲੈਂਡਿੰਗ ਦੇਣੀ ਸ਼ੁਰੂ ਕਰ ਦਿੰਦੇ 1 ਸਾਲ 2 ਸਾਲ 3 ਸਾਲ ਟਰਮ ਦੇ ਅਕੋਰਡਿੰਗਲੀ, ਕਿ ਇੰਨੇ ਟਾਈਮ ਦੇ ਵਿੱਚ ਤੁਸੀਂ ਆਪਣਾ ਕ੍ਰੈਡਿਟ ਰਿਪੇਅਰ ਕਰ ਸਕਦੇ ਆ। ਫਿਰ ਜਦੋਂ ਆਪਣੀ ਫੰਡਿੰਗ ਉਹਨਾਂ ਦੇ ਨਾਲ ਹੁੰਦੀ ਆ, ਦੈਟਸ ਵੇਅਰ ਥੋੜ੍ਹਾ ਜਿਹਾ ਕਲਾਇੰਟਸ ਨੂੰ ਲੱਗਦਾ ਉਹ ਫੀਸ ਲੈ ਰਹੇ ਆ ਜਾਂ ਕੁਛ ਕਰ ਰਿਹਾ, ਬਿਕਾਜ਼ ਉਹ ਕਹਿੰਦੇ ਕਿ ਠੀਕ ਆ ਤੁਹਾਡੀ ਪ੍ਰੋਬਲਮ ਹੋਈ ਆ ਬਟ ਅਸੀਂ ਟਰਾਈ ਟੂ ਹੈਲਪ ਕਰ ਰਹੇ ਹਾਂ, ਐਂਡ ਦੈਨ ਅਦਰ ਵੇ ਲਾਈਕ ਹੁਣ ਅਸੀਂ ਜਿਹੜੀ ਫੀਸ ਆ ਅਪਫਰੰਟ ਤੁਹਾਡੇ ਤੋਂ ਚਾਰਜ ਕਰਾਂਗੇ, ਐਂਡ ਦੋਜ਼ ਫੀਸਿਸ ਆਰ ਨਾਟ ਲਾਈਕ ਹਾਈ ਐਜ਼ ਲਾਈਕ ਤੁਸੀਂ ਗੱਲ ਕਰੋ ਕਿ ਕੋਈ ਵੱਡੇ ਨੰਬਰਸ ਨਹੀਂ ਹੈਗੇ, ਇਟ ਵਿਲ ਬੀ as minimum as 1%, like ਉਹਨਾਂ ਦੀ ਇੱਕ ਰੈਗੂਲਰ ਫੀਸ ਹੁੰਦੀ ਆ ਕਿ ਓਕੇ ਲੈਂਡਿੰਗ ਫੀਸ ਆ, ਐਂਡ ਇਟਸ ਅਗੇਨ ਅਪ ਫਰੰਟ ਹੁੰਦੀ ਆ, ਕਲਾਇੰਟ ਨੂੰ ਉਹਨੂੰ ਸਾਈਨ ਕਰਨਾ ਪੈਂਦਾ, ਤਾਂ ਹੀ ਉਹ ਜਾ ਕੇ ਅੱਗੇ ਪ੍ਰੋਸੈਸਿੰਗ ਸ਼ੁਰੂ ਕਰਦੇ ਆ। ਓਕੇ ਦੈਟਸ ਗੁੱਡ, ਸੋ they can still ਹਜੇ ਕੁਆਲੀਫਾਈ ਉਹ ਕਰ ਸਕਦੇ ਆ ਇਫ they do have it। ਨਾਓ ਹੁਣ ਇੱਦਾਂ ਵੀ ਹੁੰਦਾ ਕਿ ਤੁਹਾਡੇ ਵਰਗੇ ਜਿਹੜੇ ਮਾਰਗੇਜ ਬ੍ਰੋਕਰਸ ਹੈਗੇ ਆ, ਤੁਹਾਨੂੰ ਮਾਰਗੇਜ ਦੇ ਰੇਟਸ ਵੀ ਜ਼ਿਆਦਾ ਵਧੀਆ ਮਿਲਦੇ ਆ? Rates again varies banks ਦੀਆਂ ਸਾਨੂੰ always every 2 or 3 days ਦੇ ਵਿੱਚ rate sheets ਆਉਂਦੀਆਂ ਰਹਿੰਦੀਆਂ, because we work across Canada, most of the major lenders, credit unions, local across BC, and then they update their rates, so market ਦੇ accordingly, ਜਿੱਦਾਂ ਹੁਣ ਪਿੱਛੇ recently ਕੋਵਿਡ ਕਰਕੇ ਥੋੜਾ ਮਾਰਕੀਟ ਨੂੰ ਕਾਫੀ ਇਫੈਕਟ ਪਿਆ, ਉਹਦੇ ਕਰਕੇ ਉਹਨਾਂ ਰੇਟਸ ਕਾਫੀ ਡ੍ਰੌਪ ਕੀਤੇ, ਡਰਾਮੈਟਿਕਲੀ ਡ੍ਰੌਪ ਕੀਤੇ, ਬਿਕਾਜ਼ ਬੈਂਕ ਆਫ ਕੈਨੇਡਾ ਨੇ ਆਪਣੇ ਰੇਟਸ ਘਟਾਏ, ਪ੍ਰਾਈਮ ਲੈਂਡਿੰਗਸ ਘਟਾਈਆਂ, ਸੋ ਜਦੋਂ ਉਹ ਡ੍ਰੌਪ ਹੁੰਦੇ ਆ ਦੈਨ ਰੇਟਸ ਚੇਂਜ ਹੁੰਦੇ ਰਹਿੰਦੇ ਆ। ਸੋ ਯੈਸ ਅਗੈਨ ਲਾਈਕ ਜੇ ਕਲਾਇੰਟ ਦਾ ਪ੍ਰੋਫਾਈਲ ਪਰਫੈਕਟ ਆ, ਅਸੀਂ ਬੈਂਕਸ ਦੇ ਕੋਲ ਆਲਵੇਜ਼ ਐਕਸੈਪਸ਼ਨਸ ਲੈ ਸਕਦੇ ਹਾਂ ਕਿ ਓਕੇ it's a good profile, income is good, everything is good, so based on that banks do give credits on rates as well. Wow, that's really good. So ਕਿੰਨੀਆਂ banks, credit unions, trust companies ਦੇ ਨਾਲ ਤੁਸੀਂ ਡੀਲ ਕਰਦੇ ਆ? Well, on numbers I can hardly tell, but then most of the major ones that cross Canada we deal with them, cross BC like most of the credit unions that we deal with them, and then again like I said it varies. Again, their guidelines are pretty close. It's just like some of the policies are, they wanted to maybe lend more in certain areas, like if we're talking about credit unions, they are always like if they're local BC, so obviously they will be lending within BC only because they're BC the credit unions, but if we're talking federal banks, for them ਆਪਾਂ ਕਿਤੇ ਵੀ anywhere work ਕਰ ਸਕਦੇ ਹਾਂ, like I can deal somebody sitting in Ontario, I can deal somebody sitting in BC because it's a federal bank, so ਉਹਨਾਂ ਦੇ representative ਉਹਨਾਂ ਦੇ ਸਾਰੇ ਉੱਥੇ ਬੈਠੇ ਆ, so there's no issue with that. ਥੋੜ੍ਹੀ ਜਿਹੀ ਆਪਾਂ ਗੱਲ ਪ੍ਰੀ ਅਪਰੂਵਲ ਦੀ ਕਰੀਏ, ਜਿਹੜੇ ਹਜੇ ਸੋਚ ਰਹੇ ਆ ਵੀ ਅਸੀਂ ਇਨਵੈਸਟ ਕਰਨਾ ਕੋਈ ਪ੍ਰੋਪਰਟੀ ਦੇ ਵਿੱਚ, ਅਸੀਂ ਘਰ ਲੈਣਾ ਆ, ਉਹਨਾਂ ਵਾਸਤੇ ਪ੍ਰੀ ਅਪਰੂਵਲ ਕਿੰਨੀ ਜ਼ਰੂਰੀ ਆ ਤੇ ਉਹ ਕਰਨੀ ਚਾਹੀਦੀ ਆ? ਬਿਲਕੁਲ, ਅਸੀਂ ਹਮੇਸ਼ਾ ਇਸ ਗੱਲ 'ਤੇ ਫੋਰਸ ਕਰਦੇ ਰਹਿੰਦੇ ਹਾਂ, ਅਵੇਅਰਨੈਸ ਕਰਨ ਦੀ ਕੋਸ਼ਿਸ਼ ਵੀ ਕਰਦੇ ਰਹਿੰਦੇ ਹਾਂ ਕਿ ਪ੍ਰੀ ਅਪਰੂਵਲ ਇਹ ਨਹੀਂ ਹੈਗੀ। ਇੱਕ ਇੱਥੇ ਪੁਆਇੰਟ ਮੈਂ ਕਲੀਅਰ ਕਰ ਦੂੰਗਾ, ਸਮਟਾਈਮ ਕਲਾਇੰਟਸ ਨੂੰ ਇਹ ਲੱਗਦਾ ਕਿ ਪ੍ਰੀ ਅਪਰੂਵਲ ਦਾ ਮਤਲਬ ਹੈਗਾ ਕਿ ਮੇਰਾ ਲੋਨ ਅਪਰੂਵ ਹੋ ਗਿਆ। ਜੀ, ਪ੍ਰੀ ਅਪਰੂਵਲ ਇਜ਼ ਜਸਟ ਅ ਜਰਨਲ ਆਈਡੀਆ ਕਿ ਤੁਸੀਂ ਕਿੱਥੋਂ ਤੱਕ ਬਾਏ ਕਰ ਸਕਦੇ ਆ, ਔਰ ਪ੍ਰੀ ਅਪਰੂਵਲ ਦੇ ਵਿੱਚ ਜਦੋਂ ਕ੍ਰੈਡਿਟ ਸਕੋਰ ਚੈੱਕ ਹੋ ਗਿਆ ਨਾ, ਤੁਹਾਨੂੰ ਆਈਡੀਆ ਹੋ ਗਿਆ ਕਿ ਮੇਰਾ ਕ੍ਰੈਡਿਟ ਸਕੋਰ ਓਕੇ ਆ, ਮੇਰੇ ਕੋਲ ਡਾਊਨ ਪੇਮੈਂਟ ਹੈਗੀ ਆ, ਐਂਡ ਜਿਹੜਾ ਤੁਹਾਡੇ ਦਿਮਾਗ ਦੇ ਵਿੱਚ ਇੱਕ ਆਈਡੀਆ ਸੀ ਡ੍ਰੀਮ ਹਾਊਸ ਦਾ, ਦੈਟ ਕੁਡ ਬੀ ਅ ਟਾਊਨ ਹਾਊਸ, ਦੈਟ ਕੁਡ ਬੀ ਤੁਸੀਂ ਆਪਣੀ ਪਾਕਟ ਦੇ ਅਲਾਓ ਕਰ ਰਹੇ ਆ ਕਿ ਓਕੇ ਮੈਂ ਘਰ ਲੈਣਾ ਚਾਹੁੰਦਾ ਜਾਂ ਮੈਂ ਟਾਊਨ ਹਾਊਸ, ਬਟ ਪ੍ਰੀ ਅਪਰੂਵਲ 'ਚ ਐਟਲੀਸਟ ਤੁਹਾਨੂੰ ਆਈਡੀਆ ਹੋ ਜਾਂਦਾ ਕਿ ਤੁਸੀਂ ਮੈਕਸੀਮਮ ਕਿੱਥੋਂ ਤੱਕ ਲੈ ਸਕਦੇ ਹੋ। ਜੋ ਤੁਸੀਂ ਸ਼ਾਪ ਕਰਦੇ ਫਿਰ ਤੁਹਾਨੂੰ ਪਤਾ ਵੀ ਤੁਹਾਡੀ ਬਜਟ ਕਿੱਥੋਂ ਤੱਕ ਹੋਣੀ ਚਾਹੀਦੀ ਹੈ। ਇਹਦੇ ਨਾਲ ਇੱਕ ਤਾਂ ਤੁਹਾਨੂੰ ਇਹ ਆਈਡੀਆ ਹੋ ਜਾਂਦਾ ਕਿ ਓਕੇ ਦਿਸ ਇਜ਼ ਮਾਈ ਬਜਟ ਨਾਓ, ਤੁਸੀਂ ਹੁਣ ਇੱਕੋ ਵਿੰਡੋ ਤੁਹਾਨੂੰ ਬਣ ਗਈ ਕਿ ਰਸਤਾ ਬਣ ਗਿਆ ਕਿ ਸਿਰਫ ਮੈਂ ਆਹੀ ਪ੍ਰੋਪਰਟੀਜ਼ ਚੈੱਕ ਆਊਟ ਕਰਨੀਆਂ ਬਿਕਾਜ਼ ਮੇਰੀ ਜਿਹੜੀ ਪਾਕਟ ਹੈ ਇਸ ਤੱਕ ਇੱਥੋਂ ਤੱਕ ਅਲਾਓ ਕਰ ਰਹੀ ਹੈ। ਦੂਸਰਾ ਉਹਦੇ 'ਚ ਇਹ ਹੈਗਾ ਕਿ ਪ੍ਰੀ ਅਪਰੂਵਲ ਦੇ ਵਿੱਚ ਅਸੀਂ ਰੇਟਸ ਨੂੰ ਜ਼ਰੂਰ ਲੌਕ ਕਰ ਸਕਦੇ ਹਾਂ, ਬਟ ਜਿਹੜੀ ਪ੍ਰੀ ਅਪਰੂਵਲ ਹੈ ਅਵੇਅਰਨੈਸ ਮੈਂ ਬਾਰ-ਬਾਰ ਸਿਰਫ ਇਹੀ ਦੇਣਾ ਚਾਹੂੰਗਾ ਕਲਾਇੰਟਸ ਨੂੰ ਵੀ ਕਿ ਪ੍ਰੀ ਅਪਰੂਵਲ ਦੇ ਵਿੱਚ ਕੋਈ ਇੱਦਾਂ ਦਾ ਫੈਕਟਰ ਨਹੀਂ ਹੁੰਦਾ ਕਿ ਤੁਹਾਡਾ ਲੋਨ ਅਪਰੂਵਲ ਹੋ ਗਿਆ। ਹਾਂਜੀ, ਉਹ ਕੰਡੀਸ਼ਨਲ ਅਪਰੂਵਲ ਸਿਰਫ ਹੁੰਦੀ ਹੈ, ਬੈਂਕ ਕੰਡੀਸ਼ਨ 'ਤੇ ਅਪਰੂਵ ਕਰਦਾ ਕਿ ਦੀਜ਼ ਆਰ ਦਾ ਥਿੰਗਸ ਜਿਹੜੀਆਂ ਲੇਟਰ ਔਨ ਤੁਸੀਂ ਸਾਨੂੰ ਪ੍ਰੋਵਾਈਡ ਕਰਾਉਣੀਆਂ, ਬੇਸਡ ਔਨ ਦਿਸ ਅਸੀਂ ਕਹਿ ਸਕਦੇ ਹਾਂ ਕਿ ਦਿਸ ਇਜ਼ ਪ੍ਰੀ ਅਪਰੂਵਡ। ਬਟ ਜੇ ਕੁਛ ਚੇਂਜਿਸ ਆ ਗਈਆਂ ਲੇਟਰ ਜਦੋਂ ਆਪਾਂ ਐਪਲੀਕੇਸ਼ਨ ਭੇਜ ਰਹੇ ਹਾਂ ਬੈਂਕ ਨੂੰ ਵਿਦ ਪ੍ਰੋਪਰਟੀ ਵਿਦ ਸਾਰਾ ਕੁਛ, if something change then it can change too. Great. So ਕਿੰਨਾ ਕੁ ਚਿਰ ਵੈਲਿਡ ਰਹਿੰਦੀ ਹੈ ਪ੍ਰੀ ਅਪਰੂਵਲ? ਜੇ ਮੈਂ ਅੱਜ ਕੱਲ੍ਹ ਹੀ ਫਿਰ ਕਿੰਨਾ ਟਾਈਮ ਮੇਰੇ ਕੋਲ ਹੈਗਾ ਸ਼ਾਪ ਕਰਨ ਨੂੰ before those conditions change? So rates usually they can go up to 90 days pre approval, and then again like I said, we baki documentation is conditional approval,
ਜਿਹੜੀ ਲੋਨ ਅਮਾਊਂਟ ਆ ਇਟਸ ਅਗੇਨ ਕੰਡੀਸ਼ਨਲ ਅਪਰੂਵਲ ਬਿਕਾਜ਼ ਬੇਸਡ ਔਨ ਅ ਡਾਕੂਮੈਂਟੇਸ਼ਨ ਸੇਇੰਗ ਵੀ ਇਹਨਾਂ ਦੀ ਇੰਨੀ ਇਨਕਮ ਆ ਇੰਨਾ ਇਹਨਾਂ ਕੋਲ ਡਾਊਨ ਪੇਮੈਂਟ ਐਂਡ ਬੈਂਕ ਸੇਜ਼ ਓਕੇ ਠੀਕ ਆ ਜੇ ਤੁਸੀਂ ਫਾਈਨਲ ਐਪਲੀਕੇਸ਼ਨ ਦੇ ਵਿੱਚ these things are still there we verify they're good then this is your approval pending approval final approval ho jayegi but if you change your down payment ya tadi jobs ch changes aa gayan you leave job both of the times clients on the other said last year meri aa job si this year meri aa ho gaya so hun ki hona so ਜਿਹੜੀ last ਜਿਹੜੀ job ਤੁਸੀਂ ਛੱਡ ਦਿੱਤੀ ਆ ਉਹ job banks ਦੇ ਲਈ ਉਸ ਵੇਲੇ ਉਹਦਾ ਕੋਈ ਮੈਟਰ ਨਹੀਂ ਰਹਿ ਜਾਂਦਾ ਸੋ ਯੈਸ ਤੁਸੀਂ ਨਵੀਂ ਜੌਬ ਕਰ ਰਹੇ ਆ ਨਿਊ ਜੌਬ ਆ ਅੰਡਰ ਪ੍ਰੋਬੇਸ਼ਨ ਨਹੀਂ ਹੈਗੀ ਬੈਂਕ ਸਟਿਲ ਟੇਕ ਦੈਟ ਉਹਨਾਂ ਦੀ ਸਟਿਲ ਅਸੀਂ ਇਨਕਮ ਲੈ ਸਕਦੇ ਹਾਂ ਕੋਈ ਇਹਦੇ 'ਚ ਇੱਦਾਂ ਦੀ ਡਰਨ ਦੀ ਲੋੜ ਨਹੀਂ ਕਿ ਉਹ ਮੈਨੂੰ ਸ਼ਾਇਦ ਹੁਣ ਪਿਛਲੀ ਜੌਬ ਛੱਡ ਦਿੱਤੀ ਹੈ ਅਤੇ ਹੁਣ ਮੈਂ ਨਵੀਂ ਜੌਬ ਸ਼ੁਰੂ ਕਰ ਲਈ ਹੈ ਤਾਂ ਸ਼ਾਇਦ ਮੈਂ ਹੁਣ ਘਰ ਹੀ ਨਹੀਂ ਲੈ ਸਕਦਾ ਸ਼ਾਇਦ ਮੈਨੂੰ ਹਾਲੇ 10 ਸਾਲ 2 ਸਾਲ ਹੋਰ ਵੇਟ ਕਰਨੀ ਪੈਣੀ ਹੈ ਕਿ ਇੱਦਾਂ ਦੀਆਂ ਪ੍ਰੋਬਲਮਸ ਕੋਈ ਪ੍ਰੋਬਲਮਸ ਨਹੀਂ ਹੈਗੀਆਂ give us a call ਅਸੀਂ ਉੱਥੇ ਰੈਡੀ ਹਾਂ ਅਸੀਂ ਐਕਸਪਲੇਨ ਕਰੂੰਗੇ ਕਿ ਕੀ ਗਾਈਡਲਾਈਨਸ ਹੈਗੀਆਂ ਗ੍ਰੇਟ ਬਲਜ਼ੌਰ ਤੁਸੀਂ ਸਿਰਫ ਜਿਹੜੇ ਫਸਟ ਟਾਈਮ ਹੋਮ ਬਾਇਰਸ ਉਹਨਾਂ ਨਾਲ ਕੰਮ ਕਰਦੇ ਆ ਜਾਂ ਜਿਹੜੇ ਫਿਰ ਤੋਂ ਦੁਬਾਰਾ ਇਨਵੈਸਟਮੈਂਟ ਕਰਨਾ ਚਾਹੁੰਦੇ ਆ ਕਮਰਸ਼ੀਅਲ ਲੋਨਸ ਕਰਨਾ ਚਾਹੁੰਦੇ ਆ ਕੋਈ who is your scope who do you work with most of everything so first time buyers second time buyers investors obviously if somebody again like first time buyer is the one ਜਿਹਨਾਂ ਨੇ ਸਿਰਫ ਪਹਿਲੀ ਵਾਰ ਘਰ ਲੈਣਾ but again ਤੁਸੀਂ ਘਰ ਵੇਚ ਦਿੱਤਾ and now you're still buying a first house again so technically it's not first time buyer but ਤੁਹਾਡਾ ਹੁਣ ਘਰ ਤਾਂ ਪਹਿਲਾਂ ਹੀ ਹੈ so second time buyers commercial loans we have team like ਜਿਹੜੇ commercial loans they work ਕਰਦੇ ਆ so anything like construction loans it's a big thing ਥੋੜਾ ਜਿਹਾ with different side of it but again there are people who are doing construction ਆਪਣਾ ਖੁਦ ਦਾ ਘਰ ਬਣਾਉਣਾ ਆ ਜਾਂ ਤੁਸੀਂ ਘਰ ਬਣਾ ਕੇ ਵੇਚਣਾ ਹੈ so we work on those deals as well great ਬਲਜ਼ੌਰ ਇੱਕ ਗੱਲ ਜਿਹੜੀ ਜੇ ਤੁਸੀਂ ਕਲੀਅਰ ਕਰ ਸਕਦੇ ਆ ਜਦੋਂ ਕੋਈ ਵੀ ਲੋਨ ਲਈ ਅਪਲਾਈ ਕਰਨ ਜਾਂਦਾ ਤੇ ਫਰਜ਼ ਕਰੋ ਉਹਨਾਂ ਦੀ ਇਨਕਮ ਥੋੜ੍ਹੀ ਆ ਉਹਨਾਂ ਕੋਲ ਡਾਊਨ ਪੇਮੈਂਟ ਘੱਟ ਆ ਉਹਨਾਂ ਦਾ ਕ੍ਰੈਡਿਟ ਬਹੁਤ ਮਾੜਾ ਆ ਜਦੋਂ ਬੈਂਕ ਕੋਲ ਜਾਈਏ ਉਹ ਪੂਰਾ ਸਾਰੀ ਡਾਕੂਮੈਂਟੇਸ਼ਨ ਚਾਹੁੰਦੇ ਆ ਕਈ ਵਾਰੀ ਕਹਿੰਦੇ ਅਸੀਂ ਬ੍ਰੋਕਰ ਕੋਲ ਗਏ ਆ ਉਹਨਾਂ ਨੇ ਸਾਡੇ ਤੋਂ ਘੱਟ ਮੰਗਿਆ ਜਾਂ ਉਹ ਕਹਿੰਦੇ ਕੋਈ ਨਾ ਅਸੀਂ ਆਪੇ ਪੇਪਰ ਇੱਧਰ ਉੱਧਰ ਕਰਕੇ ਬਣਾ ਦੂੰਗੇ ਇਹਦੇ ਵਿੱਚ ਕੀ ਕੱਲ੍ਹ ਨੂੰ ਜਾ ਕੇ ਪ੍ਰੋਬਲਮਸ ਹੋ ਸਕਦੀਆਂ ਖਾਸ ਕਰਕੇ ਆਡਿਟਿੰਗ ਨੂੰ ਲੈ ਕੇ ਉਹੀ ਗੱਲ ਕਿ ਜਿਹੜੀ ਮੈਂ ਪਹਿਲਾਂ ਵੀ ਇਨੀਸ਼ੀਅਲੀ ਕੀਤੀ ਸੀ ਕਿ ਕਈ ਵਾਰੀ ਲਾਈਫ ਦੇ ਵਿੱਚ ਅਸੀਂ ਸ਼ਾਰਟਕਟਸ ਲੱਭਣ ਲੱਗ ਪੈਂਦੇ ਆ ਐਂਡ ਦੈਨ ਜਾਂ ਕਈ ਵਾਰੀ ਸਾਨੂੰ ਸ਼ਾਰਟਕਟਸ ਆਫਰ ਹੋ ਜਾਂਦੇ ਆ ਕਿ ਆਹ ਹਾਰਡ ਵੇ ਆ ਈਜ਼ੀ ਵੇ ਆ ਸੋ ਇੱਥੇ ਮੈਂ ਸਿਰਫ ਇੰਨਾ ਹੀ ਕਹਿ ਸਕਦਾ ਵੀ ਜੇ ਤੁਸੀਂ ਕੁਛ ਵੀ ਮਾੜਾ ਕਰਦੇ ਪਏ ਜਾਂ ਕੁਛ ਵੀ ਮਾੜਾ ਕਰਨ ਦੀ ਸੋਚਦੇ ਪਏ ਆ ਰਿਜ਼ਲਟਸ ਤਾਂ ਉਹਦੇ ਮਾੜੇ ਹੀ ਹੋਣਗੇ ਪਰ ਹੁਣ ਇਹ ਡਿਪੈਂਡ ਕਰਦਾ ਕਿ ਸ਼ਾਇਦ ਤੁਸੀਂ ਇੱਕ ਵਾਰੀ ਬਚ ਗਏ ਜਾਂ 2 ਵਾਰੀ ਬਚ ਗਏ ਐਂਡ ਦੈਨ ਲੇਟਰ ਕਿਤੇ ਨਾ ਕਿਤੇ ਲਾਈਫ ਦੇ ਵਿੱਚ ਜਾ ਕੇ ਤੁਹਾਨੂੰ ਉਹਦਾ ਪੇ ਬੈਕ ਕਰਨਾ ਪੈ ਸਕਦਾ ਹੈ ਬਾਕੀ ਜਿਹੜੀ ਗੱਲ ਜਿਹੜੀ ਕੋਈ ਬੈਂਕ 'ਚ ਕੰਮ ਕਰ ਰਿਹਾ ਜਾਂ ਪ੍ਰੋਫੈਸ਼ਨਲ ਕੋਈ ਆਊਟਸਾਈਡ ਇੰਡੀਪੈਂਡੈਂਟ ਆਫਿਸ ਦੇ ਵਿੱਚ ਕੰਮ ਕਰ ਰਿਹਾ ਸੋ ਅਗੇਨ ਹਰ ਇੱਕ ਦੇ ਆਪਣੇ ਆਪਣੇ ਵਰਕ ਤੇ ਐਥਿਕਸ ਹੈਗੇ ਆ ਉਹਨਾਂ ਨੇ ਕਿੱਦਾਂ ਦਾ ਕੰਮ ਕਰਨਾ ਹੈ ਕਿੱਦਾਂ ਦੇ ਉਹਨਾਂ ਨੇ ਲਾਈਨ ਚੂਜ਼ ਕਰਨੀ ਹੈ ਜਾਂ ਕਿੱਦਾਂ ਦੇ ਲੋਕਾਂ ਨੂੰ ਉਹਨਾਂ ਨੇ ਹੈਲਪ ਕਰਨਾ ਸੋ ਅਗੇਨ ਇਟਸ ਆਈ ਥਿੰਕ ਪਰਸਨ ਟੂ ਪਰਸਨ ਚੋਇਸ ਹੈਗੀ ਆ ਚਾਹੇ ਉਹ ਕੋਈ ਪ੍ਰੋਫੈਸ਼ਨਲ ਲਾਈਨ ਦੇ ਵਿੱਚ ਹੈ ਅਤੇ ਚਾਹੇ ਉਹ ਐਜ਼ ਅ ਕਲਾਇੰਟ ਆ ਇਹ ਤਾਂ ਉਹਨਾਂ ਦੀ ਆਪਣੀ ਚੋਇਸ ਹੋਊਗੀ ਕਿ ਉਹਨਾਂ ਨੇ ਕਿੱਦਾਂ ਡੀਲ ਕਰਨਾ ਬਲਜ਼ੌਰ ਅੱਜ ਬਹੁਤ ਸਾਰੀਆਂ ਦੁਨੀਆ ਪਰ ਜਿਹੜੇ ਵੀ ਜੁੜੇ ਆ ਖਾਸ ਕਰਕੇ ਕੈਨੇਡਾ ਦੇ ਵਿੱਚ ਜਿਹਨਾਂ ਨੂੰ ਅਪਰੂਵਲ ਜਿਹੜੀ ਸਟੈਪ ਚਾਹੀਦੀ ਆ ਉਹਨਾਂ ਵਾਸਤੇ ਕੀ ਮੈਸੇਜ ਹੈ ਤੁਹਾਡੇ ਕੋਲ ਵਾਟ ਵੁੱਡ ਯੂ ਲਾਈਕ ਟੂ ਸੇ ਟੂ them ਜਿਹੜੇ ਹੁਣ ਖਾਸ ਕਰਕੇ ਜਿਹੜੇ ਰੂਲਸ CMHC ਨੇ ਜਿਹੜੇ ਅਨਾਊਂਸ ਕੀਤੇ ਆ ਜਿਹੜੇ ਇਹ ਟਾਈਟਨ ਹੋ ਗਏ ਜਿਹੜੇ ਰੂਲਸ ਉਹਨਾਂ ਵਾਸਤੇ ਕੀ ਮੈਸੇਜ ਆ ਕਿ ਤੁਸੀਂ ਫਿਕਰ ਨਾ ਕਰੋ ਅਸੀਂ ਤੁਹਾਨੂੰ ਇਹ ਜਿਹੜੀ ਅਪਰੂਵਲ ਦੀ ਸਟੈਂਪ ਲਵਾ ਕੇ ਹੀ ਦੇਵਾਂਗੇ ਸੋ ਉਹਨਾਂ ਵਾਸਤੇ ਬੇਸਿਕਲੀ ਮੇਰਾ ਇਹੀ ਮੈਸੇਜ ਹੈਗਾ ਕਿ ਡਰੋ ਨਾ ਕੋਈ ਇੱਦਾਂ ਦੀ ਚੇਂਜਿਸ ਆਈਆਂ ਹੈਗੀਆਂ ਬਿਲਕੁਲ ਆਈਆਂ ਹੈਗੀਆਂ 'ਚ ਕੋਈ ਸ਼ੱਕ ਨਹੀਂ ਹੈਗਾ ਪਰ ਅਗੇਨ ਜਿੱਦਾਂ ਮੈਂ ਸ਼ੁਰੂ ਵਿੱਚ ਦੱਸਿਆ ਕਿ ਅਸੀਂ ਜਿਹੜਾ ਵੀ ਪ੍ਰੋਫਾਈਲ ਹੈਗਾ ਤੁਹਾਡੀ ਜਦੋਂ ਤੁਹਾਡੀ ਦੇਖਾਂਗੇ ਕਿ ਓਕੇ ਤੁਹਾਡਾ ਕੀ ਕ੍ਰੈਡਿਟ ਦਾ ਪ੍ਰੋਬਲਮ ਆ ਜਾਂ ਨਹੀਂ ਪ੍ਰੋਬਲਮ ਆ ਮੇਬੀ ਜੇ ਤੁਸੀਂ ਇੰਸਟੈਡ ਆਫ ਲੈਸ ਦੈਨ 20% ਮੇਬੀ ਤੁਸੀਂ ਸੋਚ ਰਹੇ ਕਿ ਮੈਂ ਸ਼ਾਇਦ 15% ਕਰ ਦੂੰਗਾ ਪਰ ਮੇਬੀ 5% ਹੋਰ ਐਡ ਕਰਨ ਨਾਲ ਤੁਹਾਡੀ ਪ੍ਰੋਪਰਟੀ ਵੈਲਿਊ ਵੀ ਅਪ ਜਾ ਸਕਦੀ ਹੈ ਜਾਂ ਪ੍ਰੋਪਰਟੀ ਵੈਲਿਊ ਉੱਥੇ ਰਹਿ ਕੇ ਤੁਹਾਡਾ ਡਰੀਮ ਹਾਊਸ ਵੀ ਬਾਏ ਕੀਤਾ ਜਾ ਸਕਦਾ ਸੋ ਜ਼ਰੂਰੀ ਨਹੀਂ ਕਿ ਹਰ ਗੱਲ ਦੇ ਵਿੱਚ ਹੀ ਆਪਾਂ CMHC ਨੂੰ ਹੀ ਐਡ ਕਰਨਾ ਹੈ ਜਾਂ ਇੰਸ਼ੋਰੈਂਸ ਨੂੰ ਹੀ ਐਡ ਕਰਨਾ ਤੁਸੀਂ ਜਦੋਂ 20% ਤੋਂ ਉੱਪਰ ਡਾਊਨ ਪੇਮੈਂਟ ਦਿੰਦੇ ਹੋ ਉੱਥੇ ਇੰਸ਼ੋਰੈਂਸ ਐਡ ਨਹੀਂ ਹੁੰਦੇ ਦੈਨ ਬੈਂਕ ਟੂ ਬੈਂਕ ਗਾਈਡਲਾਈਨਸ ਹੋ ਜਾਂਦੀਆਂ ਸੋ if you give us a call give me a call on my contact and then ਤੁਸੀਂ ਉੱਥੇ ਜਾ ਕੇ ਅਸੀਂ ਤੁਹਾਨੂੰ ਐਕਸਪਲੇਨ ਕਰ ਸਕਦੇ ਹਾਂ 1-to-1 ਆਪਾਂ ਬੈਠ ਕੇ ਕੋਵਰ ਟਾਈਮ ਆ ਬਟ ਸਟਿਲ we'll try to figure out ਕਿ how we gonna meet and then ਆਪਾਂ ਉੱਥੇ ਡਿਸਕਸ ਕਰ ਸਕਦੇ ਹਾਂ ਵੀ ਕਿੱਦਾਂ ਦੀਆਂ ਗਾਈਡਲਾਈਨਸ ਦੇ ਥਰੂ ਤੁਸੀਂ ਨਿਕਲ ਰਹੇ ਆ ਜਾਂ ਕੀ ਤੁਹਾਡੀਆਂ ਰਿਕੁਆਇਰਮੈਂਟਸ ਹੈਗੀਆਂ ਸੋ ਇਹ ਨਾ ਸੋਚ ਕੇ ਚੱਲੋ ਕਿ ਸ਼ਾਇਦ ਹੁਣ ਮੈਂ ਘਰ ਹੀ ਨਹੀਂ ਲੈ ਸਕਦਾ ਮੈਂ ਫਸਟ ਟਾਈਮ ਬਾਇਰ ਹੈਗਾ ਲਾਈਕ ਆਈ ਐਕਸਪਲੇਨ ਦੇਅਰ ਆਰ ਅਦਰ ਇੰਸ਼ੋਰਰਸ ਟੂ ਉਹਨਾਂ ਦੀਆਂ ਆਪਣੀਆਂ ਗਾਈਡਲਾਈਨਸ ਹੈਗੀਆਂ and then it varies so ਤੁਸੀਂ ਬਿਲਕੁਲ ਟੈਨਸ਼ਨ ਲਓ ਇਸ ਚੀਜ਼ ਦੀ
Great. And ਤੁਹਾਡਾ contact information ਕੀ ਹੈ ਬਲਜ਼ੌਰ? ਹਾਂਜੀ, ਸੋ ਮੇਰਾ ਕੰਟੈਕਟ ਇਨਫੋਰਮੇਸ਼ਨ ਹੈ ਸਰੀ ਏਰੀਆ ਐਬਸਫੋਰਡ ਏਰੀਆ ਲਈ 604-644-1114 ਐਂਡ ਦੈਨ ਜੇ ਤੁਸੀਂ ਓਕਨਾਗਨ ਵੈਲੀ ਦੇ ਵਿੱਚ ਆ ਕਲੋਨਾ ਕੈਮਲੂਪਸ ਵਰਨਨ ਦੈਨ ਮਾਈ ਕੰਟੈਕਟ ਇਜ਼ 250-290-1114. Great. Thank you so much, Balzor, for the information. Kafi tusi knowledgeable hain te we look forward to having you back with more information. I think jina tusi aj ditta hai kafi jehde home buyers ਉਹਨਾਂ ਨੂੰ ਹੌਸਲਾ ਮਿਲਿਆ ਹੋਗਾ. So again, thank you so much for your time. We look forward to having you back. No, thank you so much. Thank you so much for having me. Great. ਉਮੀਦ ਕਰਦੀ ਅੱਜ ਦਾ ਪ੍ਰੋਗਰਾਮ ਤੁਹਾਨੂੰ ਸਾਰਿਆਂ ਨੂੰ ਪਸੰਦ ਆਇਆ ਹੋਵੇਗਾ. ਜੇ ਤੁਸੀਂ ਕੋਈ ਵੀ mortgage needs ਨੂੰ ਲੈ ਕੇ ਕੋਈ ਵੀ loans ਲੈ ਕੇ ਜ਼ਰੂਰ ਤੁਸੀਂ ATP ਇੰਸ਼ੋਰੈਂਸ ਨਾਲ ਸੰਪਰਕ ਕਰੋ ਬਲਜ਼ੌਰ ਨਾਲ ਖਾਸ ਕਰਕੇ. ਕੱਲ੍ਹ ਨੂੰ ਤੁਹਾਡੇ ਵਾਸਤੇ ਇੱਕ ਨਵਾਂ ਪ੍ਰੋਗਰਾਮ ਅਸੀਂ ਲੈ ਕੇ ਹਾਜ਼ਰ ਹੋਵਾਂਗੇ. ਕੱਲ੍ਹ ਨੂੰ ਤੁਹਾਡੀ ਆਪਣੀ ਸੁੱਖੀ ਵੱਲੋਂ ਤੁਹਾਨੂੰ ਪਿਆਰ ਭਰੀ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ. ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ ਚੈਨਲ ਪੰਜਾਬੀ ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ.